डॉक्टर दिलीप कौर टिवाणा दी साहित्यिक स्वैजीवनी है। पूछते हो तो सुनो, ये पुस्तक समर्पित है उन्हां साहित्यकारां दे नाम जिहड़े साहित्य रचदे ही नहीं साहित्य जिउंदे भी हन। पहला अंग, कहिंदे ने बच्चे मापिआं दी देण नहीं हुंदे, सगों बच्चे दी रूह मापे चुणदी है। मेरी रूह ने यही मापे क्यों चुने? सियाने लोग इस नूं करम गति आख के सुरखरू हो जांदे हन, पर करम गति कितों तां तुरी होएगी। खैर, मेरी रूह ने जिहड़ी मां चुनी सी उह संसारी हुंदिआं होइआं वी भगतणी सी। लोक नालों परलोक दी फिकरां च गुआची हमेशा अग्गा सवारन दी आहर च लगी रहिंदी। लोक नालों मोह भंग होण दे उहदे आपणे कारण होणगे, मैं नहीं जाणदी, शायद उह वी नहीं सी जाणदी। ते प्यो प्यो सरदार जी, सच्ची मुच्ची दा सरदार, उस दी इक्को इक दिलचस्पी सी शराब। इउं आपो अपने राह तुरदे उह बच्चिआं नूं तां जिवें भुल ही गए सन। उंज बच्चिआं लई घर विच घाटा ही काहदा सी। आखदे ने रिड़न तों अजे मसां खड़न ही लगी सी जदों वड्डी भूआ ने आ वास्ता पाया कि ये बेटी मैनू दे दिओ। बाबा जी ने ना कर दित्ती, कोई अपनियां धीआं भी किसे नूं दिंदा हुंदा है। भूआ ने रो के दस्या, दो विआह सरदार ने पहले कीते हुए ने ते औलाद दे मारे ने तीजा कर लैणा है। जिस कार च भूआ जी पिंड तों लै के आए, माँ बहुत देर तक मगर खड़ी उस कार नूं जांदी नूं देखदी रही। शकुंतला जदों घरों गई सी उदास तां कण्व ऋषि भी होया सी। भूआ जी हुण मेरे बेजी सन, फुफड़ जी दी पहली वहुटी मेरी वड्डी बेजी सन। 18-20 कमरियां दी वड्डी सारी कोठी विच वाकफां, रिश्तेदारां, इलाके दे लोकां, कम करवाउण वालियां, सिफारशां लगवाउण वालियां तों बिना 4-5 नौकरां, रिश्तेदारां दे कॉलेज स्कूल पढ़दे कई बच्चिआं नाल हर वेले गहमा गहमी रहिंदी। इत्थे ना कोई प्यारा सी ना दुप्यारा, सब ही अपने ही सन ते सब ही बेगाने। घर विच बहुत कीमती चीज़ां सन, कश्मीरी सोफे, पर्शियन कालीन, जर्मन पेंटिंग्स, इटालियन आदमकद शीशे, वलैती झाड़ फनूश, टी सैट, डिनर सैट, कावविंग वालियां अलमारियां, सेंटां दियां शीशियां, परे लकड़ी दे डब्बे, जापानी पर्दे ते दुनिया भर दियां अंग्रेजी किताबां। इन्हां चीज़ां 'च इक चीज़ मैं भी सी, किसी भी चीज़ वल कोई उचेचा ध्यान नहीं सी दिता जांदा। घर विच हर चीज़ दी बहुतात सी। पहले ही दिन स्कूल जाण मगरों मैं आख्या, मैं स्कूल नहीं जाणा, मैं नहीं पढ़ना। किसी ने झिड़किया नहीं, मारिया नहीं। 1 साल, 2 साल, 3 साल मेरी पढ़न की उम्र जा रही सी। फिर जगदीप कौर भैन जी मैनू पढ़ाउण आउण लगे। काले शीशियां वाली कार उन्हां नूं लै के आउंदी, काले शीशियां वाली कार उन्हां नूं छड के आउंदी। बहुत सोहणे सन जगदीप कौर भैन जी, बहुत सोहणी उन्हां कोलों खुशबू आउंदी रहिंदी ते उन्हां नूं सुपारियां खाण दी आदत सी। उन्हां आखिया पढ़ी दा हुंदा है ते मैं मन गई। 1 साल उन्हां ने पढ़ाया ते 5वीं जमात दा इम्तिहान दिवा दित्ता। पास होण उपर ਉਹ ਤੇ ਬੇਜੀ ਮੈਨੂੰ 6ਵੀਂ ਜਮਾਤ ਵਿੱਚ ਵਿਕਟੋਰੀਆ ਸਕੂਲ ਦਾਖਲ ਕਰਵਾਏ। ਵਿਕਟੋਰੀਆ ਸਕੂਲ ਕੋਲ ਹੀ ਉਹਨਾਂ ਦਾ ਘਰ ਸੀ, ਵੱਡੇ ਸਾਰੇ ਦਰਵਾਜ਼ੇ ਵਾਲਾ ਵੱਡਾ ਸਾਰਾ ਘਰ। ਘਰ 'ਚ ਇੱਕ ਉਹਨਾਂ ਦਾ ਕਮਰਾ ਸੀ, ਬੂਹੇ ਬਾਰੀਆਂ ਉੱਪਰ ਪਰਦੇ ਲੱਗੇ ਹੋਏ ਸਨ, ਹੇਠਾਂ ਦਰੀ ਵਿਛੀ ਹੋਈ ਸੀ, 2 ਪਲੰਗ ਸਨ, ਇੱਕ ਪਾਸੇ ਦੀ ਪੂਰੀ ਕੰਧ ਵਿੱਚ ਸ਼ੀਸ਼ਿਆਂ ਵਾਲੀਆਂ ਅਲਮਾਰੀਆਂ ਸਨ ਤੇ ਉਹ ਕਿਤਾਬਾਂ ਨਾਲ ਭਰੀਆਂ ਹੋਈਆਂ ਸਨ। ਇਹ ਸਾਰੀਆਂ ਕਿਤਾਬਾਂ ਤੁਹਾਡੀਆਂ ਨੇ? ਮੈਂ ਉਹਨਾਂ ਨੂੰ ਪੁੱਛਿਆ ਸੀ। ਹਾਂ, ਅਜੇ ਤਾਂ ਹੋਰ ਵੀ ਸਨ, ਵਿੱਚੋਂ ਲੋਕ ਪੜ੍ਹਨ ਲਈ ਲੈ ਗਏ, ਫਿਰ ਮੁੜੀਆਂ ਹੀ ਨਹੀਂ। ਉਸ ਦਿਨ ਜਗਦੀਪ ਕੌਰ ਭੈਣ ਜੀ ਪਰੀਆਂ ਵਰਗੇ ਲੱਗੇ ਤੇ ਕਿਤਾਬਾਂ ਨਾਲ ਭਰਿਆ ਉਹਨਾਂ ਦਾ ਕਮਰਾ ਜਿਵੇਂ ਕੋਈ ਪਰੀ ਮਹਿਲ ਸੀ। ਤੂੰ ਲਾਇਬ੍ਰੇਰੀ ਤੋਂ ਲਿਆ ਕਰ ਕਿਤਾਬਾਂ, ਜਗਦੀਪ ਕੌਰ ਭੈਣ ਜੀ ਨੇ ਆਖਿਆ। ਉਹਨਾਂ ਨੇ ਮੇਰੀ ਕਿਤਾਬਾਂ ਲਈ ਲਾਲਸਾ ਸ਼ਾਇਦ ਤਾੜ ਲਈ ਸੀ। ਅਗਲੇ ਦਿਨ ਮੈਂ ਸਕੂਲ ਦੀ ਲਾਇਬ੍ਰੇਰੀ ਲੱਭ ਲਈ। ਹਫ਼ਤੇ ਲਈ ਇੱਕ ਕਿਤਾਬ ਮਿਲਦੀ ਹੁੰਦੀ ਸੀ, ਪਰ ਮੈਂ ਹਫ਼ਤੇ ਵਿੱਚ 2 ਕਿਤਾਬਾਂ ਪੜ੍ਹ ਲੈਂਦੀ ਸੀ, ਕਿਉਂਕਿ ਆਪਣੀ ਕਿਤਾਬ ਪੜ੍ਹ ਕੇ ਮੈਂ ਨਛੱਤਰ ਤੋਂ ਉਹਦੀ ਕਿਤਾਬ ਵੀ ਮੰਗ ਲੈਂਦੀ ਸੀ। ਇਹਦੇ ਬਦਲੇ ਮੈਂ ਘਰੋਂ ਖਾਣ ਲਈ ਜੋ ਵੀ ਚੀਜ਼ ਲਿਆਂਦੀ ਹੁੰਦੀ ਵਿੱਚੋਂ ਉਹਨੂੰ ਦੇ ਦਿੰਦੀ। ਉਹਨਾਂ ਵਰ੍ਹਿਆਂ ਵਿੱਚ ਬਹੁਤ ਕਿਤਾਬਾਂ ਪੜ੍ਹੀਆਂ,
समझ सुमझ तां उदों इन्नी नहीं सी, पर किताबां दी दुनिया मेरे लिए असली दुनिया नालों वधेरे सार्थक सी। मैं वड्डी हो गई, जिंदगी च कई झक्खड़ झुले, कई हादसे वापरे, कच्ची उम्र, सोल शरीर, अमीरजादी, मैं कित्थे इन्ना कुछ जरन जोगी सी। तनों मनों टुट जांदी, बिखर जांदी, जे दूर किधरे मन दियां गहराइयां च किताबां दी दुनिया दे सच विच पनाह ना लै सकदी हुंदी। अपने नाल वापर रही हर गल मैं गैर हाजिर होके बर्दाश्त कर लैंदी, कोई होर बन के अपने नाल सब कुछ वापरदा वेखदी रहिंदी। दूसरा अंग, बीए करके दिल्ली जाके LLB ते हिस्ट्री दी MA विच डबल दाखला लै लिया। मैं IAS करना चाहुंदी सी। फुफड़ जी जिन्हां दी मैं बेटी सी, उन्होंने अपने किसी दोस्त नूं दस्या मेरी बेटी डबल कोर्स कर रही है। वो आखन लग्या बड़ा बोझ हुंदा डबल कोर्स का, तुहाडी कुड़ी ओह मर जाऊ, अगे ही कमजोर जी है। फुफड़ जी नूं सच्ची फिक्र हो गया। उन्होंने लिखिया डबल कोर्स छड़ के घर रह के कोई MA कर लै। मैं नहीं मनी। फिर उन्होंने चिट्ठी लिखी, मैं पता नहीं साल दो साल हाँ कि नहीं, तू पहले ही छड़ के चली गई। चिट्ठी पढ़ के मैं पढ़ाई वेच ही छड़ के दिल्ली तो वापस पटियाले आ गई। घर वाले सारे खुश सन पर मैं बड़ी उदास सी। फुफड़ जी महिंद्रा कॉलेज के प्रिंसीपल तेजा सिंह होरां कोल गए कि बेटी नूं कोई सौखी जी MA करवानी है। प्रिंसीपल ने आख्या पंजाबी दी करवा दिओ। फुफड़ जी दाखला भर आए, कॉलेज जाना ते वापस आ जाना, ना मैं किताबां खरीदियां, ना लाइब्रेरी तो कढवाइयां, ना मेरा पंजाबी दी MA करन नूं मन मनदा सी। 6 कु महीने मगरों प्रोफेसर प्रीतम सिंह होरां ने क्लास टेस्ट लिया। मेरे 10 चो 2 नंबर सन। अनेकां गलतियां वाला मेरा पेपर उन्हां पढ़ के क्लास नूं सुनाया ते क्लास सुन सुन हसदी रही। मगरों मैनूं पुछण लगी कि तुहाडे ख्याल च विद्यार्थी इम्तिहान च पास हो जाएगा, ये फर्स्ट भी आ सकता है। मैं जदों आख्या तो हस पए ते आखन लगे ये हुंदे ने मूँह जुबानी दे मार के मारने। इन्हां ही दिनां विच फुफड़ जी गुजर गए। बहुत दिन मैं कॉलेज नहीं गई। बहुत दिनां मगरों जदों मैं गई तां प्रोफेसर साहब ने पूछया, इन्ने दिन बीबी टिवाणा आपां कित्थे रहे? जवाब देण दी थां मैनूं रोणा आ गया। इहदे फादर गुजर गए ने, मेरी जमातन सुरजीत ने जवाब दिता। जरनैल साहब, प्रोफेसर साहब ने मुड़ पूछया। मैं हाँ सिर हिलाया। प्रोफेसर साहब पढ़ाउण लग पए, पीरियड मुक्कण उपर उन्हां मैनूं रोक लिया ते बस इन्ना ही आख्या, सरदार साहब भी चाहुंदे सन तू पढ़े ते चंगे नंबर लवें। इस तों मगरों ही मैं किताबां खरीदियां, इस तों मगरों ही पढ़ना शुरू किया। 2 साल मगरों इम्तिहान हुंदा सी ते अजे पूरा साल पिया सी। इन्हां ही दिनां च कॉलेज के कुछ लड़के कॉलेज मैगजीन लई कोई कविता कहानी मंगण आ गए। मैं बथेरा कहा मैं कदे कुछ नहीं लिखिया, पर वो खेड़े पै गए, आखन लगे नहीं लिखिया तो लिख दियो। इन्हां लड़कियां च एक लाली भी सी, नाम भावें उहदा हर दिलजीत सिंह सिद्धू है, पर उहनूं लोग लाली करके जानते हैं। काफ़ी चिर मगरों एक दिन उहदी दादी साडी कोठी आई तो बेजी ने उठ के उहदे पैरीं हाथ लाए। उहने दस्सिया साडा काका लाली भी महिंद्रा कॉलेज 15वीं च पढ़ता है। उहदे जाण मगरों बेजी ने दस्सिया लाली दी दादी तां साडी रिश्तेदारी विच्चों है। लाली दा दादा रियासत पटियाले दा वजीर हुंदा सी। इहदा प्यो गुरनाम सिंह कई पिंडां दा मालक है। इहदी माँ तां मोगे वाले सरदारां दी धी सी। मगरों इहदे जम्मे तों तां बहुत चिर नहीं जीवी। इहदे घर तां अग लाया नहीं लगदी। इस चंद्रे दा खबर नहीं कि इह हाल क्यों है। बेजी आप मुहारे किन्ना ही कुछ दसदे गए, फिर भी इहनां गल्लां च मेरी कोई दिलचस्पी नहीं सी। MA करके मैं नौकरी कर ली। साल कु मगरों छुट्टियां च घर आई तो किसी ने दसिया लाली ने IAS का इम्तिहान पास कर लिया तो वह दिल्ली इंटरव्यू देन गया होया। फिर किसी ने दसिया जिस दिन इंटरव्यू सी वह डरदा इंटरव्यू देन नहीं गया, कितने सरकार हाकम ही ना बना ले। संसार दियां क्लासिकल दे नां मैं पहली बारी उस तो ही सुने सन। केड़ी किताब किस लाइब्रेरी च कित्थे पई है उहनूं सब कुछ पता सी। जिहड़ी किताब उह चाहुंदा सारे पढ़न, अजिहे ढंग नाल उस बारे दसदा कि हर कोई सोचदा सब तो पहलां उहनूं मैं ही पढ़ा। कुरातलेन हैदर दा नाल आग का दरिया जदों छपिया सी तां उहनूं असीं सब ने अखंड पाठ पाठ वांग सुणिया सी ते पढ़िया लाली ने सी। जे मैं आखदी लाली तेरे बिना तां असीं हनेरे च तुरे फिरदे रहना सी, तां इस गल उपर ही भाषण दे दिंदा कि हनेरा भी किड्डी
महत्ता वाली चीज़ है, हनेरे च रहण दा की मतलब हुंदा है। जे मैं कदे आखना लाली किथे सी इन्ने दिन, दिसिया नहीं, दिसना क्यों जरूरी है, अपना अपना काम कार करो, कुछ पढ़ो लिखो, संसार च इन्ना कुछ पिया है ते उन्हें रुखा जिहा जवाब देना। कदे कदे उहदे रुखे जवाब उपर खिझाउणे, मगरों समझ आ गई कि बड़ा कायर बंदा है, ये झल ही नहीं सकता कोई इस नाल किसी किस्म का भी रिश्ता बनाए। एक बारी मैं सरसरी गल की कि मैनू अजे तक पढ़न लिखन लई वधिया जिहा मेज़ भी नहीं जुड़िया, तां आखन लगा वधिया मेज़ उपर की वधिया कहानियां लिखिया करूंगी। ये आख के उन्हें मेरी वधिया मेज़ की मंग का भी जिवें मजाक उड़ाया। पर कदे कदे पता नहीं उन्हूं किवें पता लग जांदा है कि किहड़े बंदे नूं किहड़े वेले किहो जिहियां गल्लां, किहो जिहियां किताबां, किहो जिहे सुझावां ते किहो जिहियां सलाहां की लोड़ है। ਤਾਂ ਉਹ ਕਿੰਨਾ ਕਿੰਨਾ ਚਿਰ ਅੰਨੀ ਬਹਾਨੀ ਲੋਕਾਂ ਰਾਹੀਂ, ਪਾਤਰਾਂ ਰਾਹੀਂ, ਫਿਲਮਾਂ ਰਾਹੀਂ ਅਜਿਹੀਆਂ ਗੱਲਾਂ ਕਰਦਾ ਜਿਨ੍ਹਾਂ ਦਾ ਅਗਲੇ ਨਾਲ ਸਿੱਧਾ ਸੰਬੰਧ ਭਾਵੇਂ ਕੋਈ ਨਾ ਹੁੰਦਾ, ਫਿਰ ਵੀ ਜਿਹੜੀਆਂ ਅਗਲੇ ਦੀਆਂ ਸੋਚਾਂ ਸੁਲਝਾਉਣ 'ਚ ਮਦਦ ਕਰਦੀਆਂ। ਕਦੇ ਕਦੇ ਅਜਿਹੀ ਕੋਈ ਕਿਤਾਬ ਦੇ ਜਾਂਦਾ ਜਿਹੜਾ ਜਿਹੜੀ ਉਸ ਬੰਦੇ ਲਈ ਉਸ ਵੇਲੇ ਪਨਾਹ ਬਣ ਜਾਂਦੀ। ਡਾਕਟਰ ਹਰਜੀਤ ਸਿੰਘ ਗਿੱਲ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਆਏ ਤਾਂ ਉਹਨਾਂ ਨੇ ਲਾਲੀ ਨੂੰ ਵੀ ਲੈਕਚਰਾਰ ਲਗਵਾ ਲਿਆ। ਡਾਕਟਰ ਗਿੱਲ ਦੀ ਦਲੀਲ ਸੀ, ਯੂਨੀਵਰਸਿਟੀ ਤਾਂ ਤੂੰ ਉਂਝ ਵੀ ਹਰ ਰੋਜ਼ ਆਉਣਾ ਹੁੰਦਾ, ਬਾਕੀ ਕੰਮ ਭਾਵੇਂ ਤੂੰ ਕੋਈ ਨਾ ਕਰੀਂ, ਤੇਰੀ ਹੋਂਦ ਦੀ ਵਿਭਾਗ ਲਈ ਬਹੁਤ ਹੈ। ਲਾਲੀ ਨੇ ਮੇਰੀ ਕਿਸੇ ਲਿਖਤ ਦੀ ਕਦੇ ਤਾਰੀਫ ਨਹੀਂ ਕੀਤੀ, ਬਸ ਇੰਨਾ ਹੀ ਆਖਿਆ, ਬਸ ਲਿਖੀ ਚੱਲੋ। ਇੱਕ ਵਾਰੀ ਮੈਨੂੰ ਟਾਈਫਾਇਡ ਹੋ ਗਿਆ, ਉਹ ਤੇ ਉਹਦੀ ਵਹੁਟੀ ਖਬਰ ਲੈਣ ਆਏ। ਸੁਣ ਕੁੜੇ ਬੀਬੀ ਗਰੇਵਾਲ ਨਹੀਂ ਹੈ, ਮੇਰੇ ਪੁੱਤ ਦਾ ਖਿਆਲ ਰੱਖਿਆ ਕਰ, ਮਾੜਾ ਜਿਹਾ ਹੋਇਆ ਪਿਆ, ਬੇਜੀ ਨੇ ਉਹਦੀ ਵਹੁਟੀ ਨੂੰ ਆਖਿਆ। ਬੇਜੀ ਇਹਨਾਂ ਨੂੰ ਆਖੋ ਸਗੋਂ ਸਾਡਾ ਖਿਆਲ ਰੱਖਿਆ ਕਰਨ, ਪਿਛਲੇ ਮਹੀਨੇ ਘਰੋਂ ਸਬਜ਼ੀ ਲੈਣ ਗਏ, ਗਾਹਾਂ ਕੋਈ ਮਿਲ ਗਿਆ, ਉਹਨੂੰ ਸਟੇਸ਼ਨ ਤਾਈਂ ਛੱਡਣ ਚਲੇ ਗਏ ਅਤੇ ਉੱਥੋਂ ਉਹਦੇ ਨਾਲ ਹੀ ਦਿੱਲੀ ਚਲੇ ਗਏ, 15 ਦਿਨ ਨਹੀਂ ਮੁੜੇ, ਮਰ ਗਏ ਅਸੀਂ ਫਿਕਰ ਕਰ ਕਰ, ਆਖੇ ਅਸੀਂ ਤਾਂ ਦਵਿੰਦਰ ਸਤਿਆਰਥੀ ਨੂੰ ਮਿਲਣ ਚਲੇ ਗਏ ਸੀ, ਅੱਗੋਂ ਇੰਨੇ ਦਿਨ ਆਪਣਾ ਨਾਵਲ ਸੁਣਾਉਂਦਾ ਰਿਹਾ। ਸੁਣ ਲਓ, ਉਹਦੀ ਵਹੁਟੀ ਨੇ ਹੱਸ ਕੇ ਬੇਜੀ ਨੂੰ ਦੱਸਿਆ। ਨਾ ਕੁੜੇ, ਇਹਦਾ ਕੌਣ ਹੈ, ਇਹਦੀ ਤਾਂ ਕਿਸੇ ਫਕੀਰ ਦੀ ਰੂਹ ਹੈ, ਬੇਜੀ ਨੇ ਜਦੋਂ ਆਖਿਆ ਲਾਲੀ ਝੀਂਪ ਜਿਹਾ ਗਿਆ, ਜਿਵੇਂ ਉਹਦਾ ਕੋਈ ਭੇਦ ਨਸਰ ਹੋ ਗਿਆ। ਤੁਸੀਂ ਆਖੋਗੇ ਮੇਰੀ ਸਾਹਿਤਿਕ ਸਵੈ ਜੀਵਨੀ ਕਿਵੇਂ ਹੋਈ ਹੈ ਤਾਂ ਲੋਕਾਂ ਦੇ ਰੇਖਾ ਚਿੱਤਰ ਨੇ, ਪਰ ਮੈਂ ਕੋਈ ਤ੍ਰਿਸ਼ੰਕੂ ਵਾਂਗ ਅੱਧ ਅਸਮਾਨੇ ਤਾਂ ਨਹੀਂ ਲਟਕਦੀ ਰਹਿੰਦੀ, ਇਹ ਸਭ ਕੁਝ ਮੇਰਾ ਪ੍ਰਸੰਗ ਹੀ ਤਾਂ ਹੈ। ਖੈਰ, ਉਹਨਾਂ ਲੜਕਿਆਂ ਨੂੰ ਮਗਰੋਂ ਲਾਉਣ ਲਈ ਮੈਂ ਇੱਕ ਛੋਟੀ ਜਿਹੀ ਕਹਾਣੀ ਲਿਖ ਦਿੱਤੀ, ਕਾਲਜ ਦੇ ਮੈਗਜ਼ੀਨ 'ਚ ਛਪ ਜਾਣ ਮਗਰੋਂ ਪ੍ਰਿੰਸੀਪਲ ਤੇਜਾ ਸਿੰਘ ਨੇ ਬੁਲਾ ਕੇ ਆਖਿਆ, ਤੂੰ ਤਾਂ ਬਹੁਤ ਅੱਛੀ ਕਹਾਣੀ ਲਿਖੀ ਹੈ, ਹੋਰ ਜੋ ਲਿਖੀਆਂ ਨੇ ਮੈਨੂੰ ਵਿਖਾ, ਹੋਰ ਤਾਂ ਲਿਖੀਆਂ ਹੀ ਨਹੀਂ ਮੈਂ ਦੱਸਿਆ, ਇਹੋ ਜਿਹੀਆਂ 10-12 ਕਹਾਣੀਆਂ ਹੋਰ ਲਿਖ ਦੇਵੇਂ ਤਾਂ ਕਿਤਾਬ ਬਣ ਸਕਦੀ ਹੈ ਅਤੇ ਮੁੱਖ ਬੰਦ ਮੈਂ ਲਿਖ ਦਿਆਂਗਾ। ਪ੍ਰਿੰਸੀਪਲ ਸਾਹਿਬ ਦਾ ਕਹਿਣਾ ਨਾ ਮੋੜ ਸਕਣ ਕਾਰਨ ਹੀ ਕਹਾਣੀਆਂ ਲਿਖੀਆਂ, 10-12 ਕਹਾਣੀਆਂ ਹੋ ਗਈਆਂ, ਕਿਤਾਬ ਛਪ ਗਈ। ਪ੍ਰਬਲ ਵਹਿਣ ਅਤੇ ਭੂਮਿਕਾ ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਲਿਖ ਦਿੱਤੀ। ਭੂਮਿਕਾ ਵਿੱਚ ਲੱਗਦਾ ਹੈ ਪ੍ਰਿੰਸੀਪਲ ਸਾਹਿਬ ਸ਼ਾਇਦ ਮੇਰੀਆਂ ਕਹਾਣੀਆਂ ਦੀ ਨਹੀਂ, ਮੇਰੀਆਂ ਸੰਭਾਵੀ ਸੰਭਾਵਨਾਵਾਂ ਦੀ ਗੱਲ ਕਰ ਰਹੇ ਸਨ। ਭੂਮਿਕਾ ਲਿਖੀ ਗਈ ਅਤੇ ਮੈਂ ਲੇਖਿਕਾ ਬਣ ਗਈ। ਲੇਖਿਕਾ ਤਾਂ ਬਣ ਗਈ, ਪਰ ਉਸ ਵੇਲੇ ਨਾ ਪਾਠਕਾਂ ਦੀ ਪਰਵਾਹ ਸੀ, ਨਾ ਆਲੋਚਕਾਂ ਦੀ ਖਬਰ, ਅਤੇ ਨਾ ਹੀ ਆਪਣੇ ਆਪ ਦੀ ਕੋਈ ਸਮਝ, ਬਸ ਮਨ ਕੀਤਾ ਅਤੇ ਲਿਖ ਲਿਆ, ਮਨ ਹੀ ਕਾਹਦਾ ਕੀਤਾ, ਕਹਾਣੀ ਜਿਵੇਂ ਜ਼ਬਰਦਸਤੀ ਆਪਣੇ ਆਪ ਨੂੰ ਮੇਰੇ ਕੋਲੋਂ ਲਿਖਵਾ ਲੈਂਦੀ। ਇੱਕ ਵਾਰੀ ਇਉਂ ਹੀ ਜਦੋਂ ਮੈਂ ਕਹਾਣੀ ਦਾ ਵਾਹਨ ਬਣਨੋਂ ਇਨਕਾਰੀ ਹੋਈ ਤਾਂ ਬਹੁਤ ਤੇਜ਼ ਬੁਖਾਰ ਚੜ੍ਹ ਗਿਆ। ਬੁਖਾਰ ਉਦੋਂ ਹੀ ਉਤਰਿਆ ਜਦੋਂ ਕਹਾਣੀ ਲਿਖੀ। ਫਿਰ ਇੱਕ ਦਿਨ ਪ੍ਰਿੰਸੀਪਲ ਸਾਹਿਬ ਨੂੰ ਖਿਆਲ ਆਇਆ, ਬੱਚਿਆਂ ਨੂੰ ਵਧਣ ਫੁੱਲਣ ਲਈ ਸ਼ਾਬਾਸ਼ ਦੀ ਤਾਂ ਲੋੜ ਹੁੰਦੀ ਹੈ, ਪਰ ਇਹਨੂੰ ਇਹ ਵੀ ਤਾਂ ਪਤਾ ਲੱਗੇ ਕਿ ਅਸਲ 'ਚ ਕਿੰਨੇ ਕੁ ਪਾਣੀ 'ਚ ਹੈ। ਮੇਰੀ ਇੱਕ ਕਹਾਣੀ ਸੁਣ ਕੇ ਆਖਣ ਲੱਗੇ, ਇਹ ਤਾਂ ਕਹਾਣੀ ਤੇਰੀ ਖਾਸ ਨਹੀਂ। ਮੈਂ ਆਖਿਆ, ਕਹਾਣੀ ਤਾਂ ਬਹੁਤ ਅੱਛੀ ਹੈ, ਤੁਹਾਨੂੰ ਸਮਝ ਨਹੀਂ ਲੱਗੀ। ਪ੍ਰਿੰਸੀਪਲ ਸਾਹਿਬ ਹੱਸ ਪਏ ਅਤੇ ਆਖਣ ਲੱਗੇ, ਹੁਣ ਤੂੰ ਸੱਚੀ ਮੁੱਚੀ ਲੇਖਿਕਾ ਬਣ ਗਈ। ਇਮਤਿਹਾਨ ਹੋਇਆ, ਨਤੀਜਾ ਨਿਕਲਿਆ, ਮੇਰੀ ਫਸਟ ਕਲਾਸ ਸੀ ਅਤੇ ਮੈਂ ਯੂਨੀਵਰਸਿਟੀ ਵਿੱਚੋਂ ਫਸਟ ਸੀ। ਪ੍ਰੋਫੈਸਰ ਪ੍ਰੀਤਮ ਸਿੰਘ ਹੋਰਾਂ ਨੂੰ ਇਹ ਜਿਤਾਉਣ ਲਈ ਕਿ ਮੈਂ ਫਸਟ ਆਈ ਹਾਂ, ਮੈਂ ਉਹਨਾਂ ਤੋਂ ਕਰੈਕਟਰ ਸਰਟੀਫਿਕੇਟ ਲੈਣ ਗਈ। ਉਹਨਾਂ ਨੇ ਬੜਾ ਵਧੀਆ ਕਰੈਕਟਰ ਸਰਟੀਫਿਕੇਟ ਦਿੱਤਾ, ਪਰ ਅਖੀਰ ਉੱਪਰ ਲਿਖ ਦਿੱਤਾ, ਸ਼ੀ ਕੈਨ ਡੂ ਮੱਚ ਮੋਰ ਇਨ ਲਾਈਫ ਦੈਨ ਗੈਟਿੰਗ ਮੇਅਰ ਡਿਸਟਿੰਕਸ਼ਨਸ, ਅਤੇ ਇਉਂ ਉਹਨਾਂ ਫਸਟ ਆਉਣ ਦਾ ਗੁਮਾਨ ਇੱਕ ਹੀ ਹਲੂਣੇ ਨਾਲ ਬੂਰ ਵਾਂਗ ਝਾੜ ਦਿੱਤਾ। ਐੱਮਏ ਕਰਕੇ ਮੈਂ ਨੌਕਰੀ ਕਰ ਲਈ। ਇਸੇ ਦੌਰਾਨ ਕਹਾਣੀਆਂ ਦੀਆਂ ਊਟ ਪਟਾਂਗ ਦੀਆਂ 2-3 ਕਿਤਾਬਾਂ ਹੋਰ ਛਪ ਗਈਆਂ, ਜਿਵੇਂ ਤ੍ਰਾਟਾਂ, ਵੈਰਾਗੇ ਨੈਣ। ਪਹਿਲੀ ਵਾਰੀ ਮੈਂ ਇੱਕ ਸਾਹਿਤਕ ਕਾਨਫਰੰਸ ਉੱਪਰ ਗਈ, ਉੱਥੇ ਪੰਜਾਬੀ ਤੋਂ ਬਿਨਾਂ
ਉਰਦੂ, ਹਿੰਦੀ ਤੇ ਰੂਸੀ ਲੇਖਕਾਂ ਨੇ ਆਉਣਾ ਸੀ। ਪਹਿਲੇ ਸੈਸ਼ਨ ਦਾ ਉਦਘਾਟਨ ਗਵਰਨਰ ਨੇ ਕੀਤਾ। ਮੈਂ ਹੈਰਾਨ ਹੋ ਕੇ ਲੇਖਕਾਂ ਵੱਲ ਦੇਖ ਰਹੀ ਸੀ। ਦੂਜਾ ਸੈਸ਼ਨ ਸ਼ੁਰੂ ਹੋਇਆ, ਅਸਲੀ ਪ੍ਰਧਾਨ ਪਹੁੰਚਿਆ ਨਹੀਂ ਸੀ ਤਾਂ ਸਟੇਜ ਸੈਕਟਰੀ ਨੇ ਸਟੇਜ ਤੋਂ ਅਨਾਊਂਸ ਕਰ ਦਿੱਤਾ ਕਿ ਇਸ ਸੈਸ਼ਨ ਦੀ ਪ੍ਰਧਾਨਗੀ ਬੀਬੀ ਟਿਵਾਣਾ ਕਰਨਗੇ। ਲੋਕਾਂ ਨੇ ਤਾੜੀਆਂ ਮਾਰ ਦਿੱਤੀਆਂ, ਕਿੰਨੇ ਹੀ ਲੋਕ ਮੇਰੇ ਵੱਲ ਝਾਕਣ ਲੱਗੇ। ਮੈਂ ਬਹੁਤ ਘਬਰਾ ਗਈ, ਇਨਕਾਰ ਕਰਨ ਦਾ ਕੋਈ ਮੌਕਾ ਨਹੀਂ ਸੀ। ਸਟੇਜ ਉੱਪਰ ਜਾ ਕੇ ਪ੍ਰਧਾਨ ਦੀ ਕੁਰਸੀ ਉੱਪਰ ਬੈਠਣਾ ਪਿਆ। ਸਾਰਾ ਵੇਲਾ ਮੈਨੂੰ ਕੁਝ ਨਹੀਂ ਸੁਣਾਈ ਦਿੱਤਾ ਕਿ ਲੋਕ ਸਟੇਜ 'ਤੇ ਆ ਕੇ ਕੀ ਬੋਲਦੇ ਰਹੇ। ਘੜੀ ਮੁੜੀ ਮੇਰੇ ਹੱਥਾਂ ਨੂੰ ਪਸੀਨਾ ਆ ਰਿਹਾ ਸੀ। ਸਾਰਾ ਵੇਲਾ ਮੈਂ ਇਹ ਸੋਚਦੀ ਰਹੀ ਕਿ ਮੈਂ ਕੀ ਬੋਲਣਾ ਹੈ। ਮੈਂ ਆਪਣੀ ਗੱਲ ਸ਼ੁਰੂ ਹੀ ਇੱਥੋਂ ਕੀਤੀ। ਅਸਲੀ ਪ੍ਰਧਾਨ ਜੀ ਆਏ ਨਹੀਂ ਅਤੇ ਡੰਗ ਟਪਾਉਣ ਲਈ ਪ੍ਰਬੰਧਕਾਂ ਨੇ ਮੈਨੂੰ ਪ੍ਰਧਾਨ ਬਣਾ ਲਿਆ। ਸੋ ਮੈਂ ਤਾਂ ਕੇਵਲ ਡੰਗ ਟਪਾਊ ਪ੍ਰਧਾਨ ਹਾਂ ਅਤੇ ਇਸ ਤੋਂ ਮਗਰੋਂ ਬਹੁਤ ਵਰ੍ਹੇ ਮੈਂ ਕਿਸੇ ਫੰਕਸ਼ਨ ਉੱਪਰ ਨਹੀਂ ਗਈ ਅਤੇ ਚੰਗਾ ਹੀ ਹੋਇਆ। 1960-61 ਦੀ ਗੱਲ ਹੈ। ਇੱਕ ਦਿਨ ਮੈਨੂੰ ਸੁਪਨਾ ਆਇਆ ਜਿਵੇਂ ਮੇਰੀ ਕਿਤਾਬ ਨੂੰ ਇਨਾਮ ਮਿਲਿਆ। ਮੈਂ ਇਹ ਗੱਲ ਕਿਸੇ ਨੂੰ ਦੱਸੀ ਨਹੀਂ ਸੀ। ਲੱਗਦਾ ਸੀ ਹੋ ਸਕਦਾ ਅਚੇਤ ਹੀ ਮੇਰੀ ਕਿਸੇ ਇੱਛਾ ਨੇ ਹੀ ਸੁਪਨੇ ਦਾ ਰੂਪ ਧਾਰ ਲਿਆ ਹੋਵੇ। ਪਰ ਇਹ ਗੱਲ ਮੈਂ ਆਪਣੀ ਡਾਇਰੀ 'ਚ ਨੋਟ ਕਰ ਲਈ। 2 ਕੁ ਮਹੀਨਿਆਂ ਮਗਰੋਂ ਭਾਸ਼ਾ ਵਿਭਾਗ ਤੋਂ ਚਿੱਠੀ ਆਈ ਕਿ ਮੇਰੀ ਕਹਾਣੀਆਂ ਦੀ ਕਿਤਾਬ ਸਾਧਨਾ ਨੂੰ ਉਸ ਵਰ੍ਹੇ ਦੀ ਗਲਪ ਦੀ ਸਭ ਤੋਂ ਉੱਤਮ ਕਿਤਾਬ ਵਜੋਂ ਇਨਾਮ ਦਿੱਤਾ ਗਿਆ। ਚਿੱਠੀ ਦੇਣ ਆਏ ਲੜਕੇ ਨੂੰ ਮੈਂ ਪੁੱਛਿਆ, ਇਹ ਕਿਵੇਂ ਹੋ ਗਿਆ? ਮੈਂ ਤਾਂ ਇਨਾਮ ਲਈ ਪੁਸਤਕ ਭੇਜੀ ਨਹੀਂ ਸੀ। ਇਹ ਲੜਕਾ ਮੇਰਾ ਪੁਰਾਣਾ ਵਿਦਿਆਰਥੀ ਸੀ। ਉਸ ਲੜਕੇ ਨੇ ਦੱਸਿਆ, ਪੁਸਤਕਾਂ ਭੇਜਣ ਦੀ ਜਿਹੜੀ ਆਖਰੀ ਤਾਰੀਖ ਸੀ, ਉਸ ਨੂੰ ਮੈਂ ਆਪਣੇ ਆਪ ਫਾਰਮ ਭਰ ਦਿੱਤਾ ਸੀ ਅਤੇ ਆਪੇ ਬਾਜ਼ਾਰੋਂ ਖਰੀਦ ਕੇ ਕਿਤਾਬਾਂ ਜਮ੍ਹਾਂ ਕਰਵਾ ਦਿੱਤੀਆਂ ਸਨ। ਇਉਂ ਇਨਾਮਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਤੀਸਰਾ ਅੰਗ। ਮੇਰਾ ਪਬਲਿਸ਼ਰ ਆਖਦਾ ਹੈ, ਪਾਠਕ ਬਾਰ ਬਾਰ ਪੁੱਛਦੇ ਨੇ ਕਿ ਨੰਗੇ ਪੈਰਾਂ ਦੇ ਸਫ਼ਰ ਦਾ ਅਗਲਾ ਹਿੱਸਾ ਕਦੋਂ ਛਪੇਗਾ। ਆਪਣੀ ਜ਼ਿੰਦਗੀ ਦੇ ਤੱਥਾਂ ਬਾਰੇ ਮੈਂ ਆਪਣੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਵਿੱਚ ਲਿਖ ਚੁੱਕੀ ਸੀ, ਇਸ ਲਈ ਕਿ ਉਹਨਾਂ ਨੂੰ ਸਿਰਫ ਬਿਆਨ ਕਰਨਾ ਸੀ। ਐਡੇ ਸਵਖਤੇ ਇਸੇ ਲਈ ਉਹ ਤੱਥ ਬਿਆਨ ਕਰ ਦਿੱਤੇ ਸਨ ਕਿ ਅਜੇ ਤਾਂ ਗਵਾਹੀ ਦੇਣ ਜੋਗੇ ਪਾਤਰ ਜਿਉਂਦੇ ਨੇ। ਉਹਨਾਂ ਤੱਥਾਂ ਵਿੱਚੋਂ ਦੀ ਮੈਂ ਕਿਵੇਂ ਲੰਘੀ, ਉਹਨਾਂ ਵਿੱਚੋਂ ਦੀ ਲੰਘਦਿਆਂ ਮੇਰੇ ਮਨ ਨੇ ਕਿਹੜੇ ਸੱਚ ਨੂੰ ਸਮਝਿਆ, ਕਿਹੜੇ ਸੱਚ ਦਾ ਸਹਾਰਾ ਲਿਆ, ਇਹ ਮੇਰੀ ਸਮਰੱਥਾ ਦਾ ਇਮਤਿਹਾਨ ਸੀ। ਮੇਰੀ ਸਾਹਿਤਿਕ ਯਾਤਰਾ ਦਾ ਆਦਿ ਅੰਤ ਵੀ ਉਹਨਾਂ ਤੱਥਾਂ ਵਿੱਚ ਹੀ ਨਿਹਿਤ ਹੈ। ਮੈਂ ਸੋਚਣ ਲੱਗ ਜਾਂਦੀ ਹਾਂ, ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਹਿੱਸਾ ਸਿਖਰ ਦੁਪਹਿਰੀ ਸੀ। ਸਿਖਰ ਦੁਪਹਿਰ ਨੂੰ ਤਾਂ ਮੈਂ ਜਿਵੇਂ ਭੁੱਲ ਜਾਣਾ ਚਾਹੁੰਦੀ ਹਾਂ। ਫੁੱਲਾਂ ਦੇ ਕਾਫਲੇ ਜਦੋਂ ਤੱਤੇ ਥਲਾਂ ਵਿੱਚ ਹੀ ਲੰਘਦੇ ਨੇ, ਉੱਥੇ ਕੋਹਾਂ ਦੇ ਕੋਹ ਤਪਦਾ ਰੇਗਿਸਤਾਨ ਵੀ ਹੁੰਦਾ ਹੈ ਅਤੇ ਤੱਤਾ ਰੇਤਾ ਦੂਰੋਂ ਪਾਣੀ ਦਿਸਦਾ ਮਰੀਚਕਾ ਬਣ ਮੂੰਹਦਾ ਵੀ ਹੈ। ਬੀਆ ਬਾਨ ਉਜਾੜ ਵਿੱਚ ਡਾਚੀ ਤੱਕੀ ਤੁਹਾਡੀਆਂ ਆਪਣੀਆਂ ਪੈੜਾਂ ਵੀ ਨਾਲੋਂ ਨਾਲ ਮਿਟਦੀਆਂ ਜਾਂਦੀਆਂ ਨੇ। ਉਦੋਂ ਹੀ ਤਾਂ ਮੈਂ ਲਿਖਿਆ ਸੀ, ਨਿੱਤ ਸੂਰਜ ਆ ਕੇ ਪੁੱਛਦਾ ਅੱਜ ਦਾ ਦਿਨ ਕਿਸ ਲੇਖੇ ਲਾਉਣਾ, ਨਿੱਤ ਤਾਰਿਆਂ ਨੂੰ ਮੈਂ ਦੱਸਦੀ ਅੱਜ ਦਾ ਦਿਨ ਬੇਅਰਥ ਗਵਾਇਆ, ਅਰਥ ਤੋਂ ਬੇਅਰਥ ਤੱਕ ਦਾ ਪੈਂਡਾ ਮੈਂ ਨਿੱਤ ਹੰਡਾਵਾਂ। ਤੁਸੀਂ ਪੁੱਛੋਗੇ, ਉਮਰ ਦੀ ਇਹ ਸਿਖਰ ਦੁਪਹਿਰ ਮੈਂ ਕਿਵੇਂ ਲੰਘਾਈ? ਮੈਂ ਜਿਹੜੀ ਆਖਦੀ ਸੀ ਭੁੱਖੀ ਬੈਠੀ ਰਹਿ ਸਕਦੀ ਹਾਂ, ਜੂਠੀਆਂ ਥਾਲੀਆਂ ਵਿੱਚੋਂ ਬੁਰਕੀਆਂ ਨਹੀਂ ਖਾ ਸਕਦੀ, ਆਪਣੀ ਭੁੱਖ ਤ੍ਰੇਹ ਦੀ ਕੋਈ ਗੱਲ ਕਰਾਂ, ਸੱਚ ਪੁੱਛੋ ਤਾਂ ਮੈਂ ਬਹੁਤ ਦੂਰ ਲੰਘ ਆਈ ਹਾਂ। ਹੁਣ ਤਾਂ ਕੁਝ ਕੁ ਉਹ ਛੇਣੀ ਯਾਦ ਹਨ ਜਦੋਂ ਜ਼ਿੰਦਗੀ ਦੇਣ ਅਤੇ ਜ਼ਿੰਦਗੀ ਲੈਣ ਵਾਲੀ ਅਗਨੀ ਕਿਸੇ ਨੂੰ ਆਪਣੀ ਲਪੇਟ 'ਚ ਲੈ ਲੈਂਦੀ ਹੈ। ਇਸੇ ਲਈ ਯਾਦ ਕਰਨ ਦੀ ਕੋਸ਼ਿਸ਼ ਕਰ ਸਕਦੀ ਹਾਂ, ਕਿੱਥੋਂ ਤੁਰੀ ਸੀ, ਰਾਹ ਕਿੱਥੋਂ ਛੁੱਟ ਗਿਆ ਸੀ। ਆਪਣੇ ਆਪ ਨੂੰ ਜਾਣਨ ਅਤੇ ਆਪਣੇ ਆਪ ਨੂੰ ਭੁੱਲਣ ਦਾ ਕਰਮ ਇੱਕੋ ਵੇਲੇ ਕਿਵੇਂ ਤੁਰ ਪਿਆ ਸੀ। ਮੈਂ ਕਾਹਦੇ ਬਾਰੇ ਲਿਖਾਂ, ਆਪਣੇ ਸੁਪਨਿਆਂ ਦੀ ਸਮਰੱਥਾ ਬਾਰੇ ਜਾਂ ਹਕੀਕਤ ਦੇ ਖਾਲੀਪਣ ਬਾਰੇ, ਜ਼ਿੰਦਗੀ ਦੇ ਕਰਮ ਬਾਰੇ ਜਾਂ ਜ਼ਿੰਦਗੀ ਦੇ ਕਹਿਰ ਬਾਰੇ, ਬਾਹਰਲੇ ਜਗਤ ਬਾਰੇ ਜਾਂ ਆਪਣੇ ਅੰਦਰਲੇ ਸੰਸਾਰ ਬਾਰੇ, ਔਰਤ ਹੋਣ ਬਾਰੇ ਜਾਂ ਔਰਤੱਤਵ ਬਾਰੇ, ਆਪਣੇ ਹਾਸੇ ਬਾਰੇ ਜਾਂ ਹਾਸੇ ਨਾਲ ਢੱਕੀ ਜਾਣ ਵਾਲੀ ਉਦਾਸੀ ਬਾਰੇ। ਕੋਈ ਹੋਰ ਬਣ ਕੇ ਜਿਉਣ ਦੀ ਮੈਨੂੰ ਬਥੇਰੀ ਜਾਚ ਸੀ, ਇਸ ਜਾਚ ਬਾਰੇ ਨਾ ਗੱਲ ਕਰੀਏ। ਤੁਸੀਂ ਕਦੇ ਧਿਆਨ ਹੀ ਨਹੀਂ ਦਿੱਤਾ ਹੋਣਾ, ਮੈਂ ਕਦੇ ਆਪਣੀ ਗੱਲ ਨਹੀਂ ਕਰਦੀ, ਹਰ ਵੇਲੇ ਕਿਸੇ ਹੋਰ ਦੀ ਹੀ ਗੱਲ ਕਰ ਰਹੀ ਹੁੰਦੀ ਹਾਂ। ਮੈਂ ਅਸਲ ਵਿੱਚ ਕੌਣ ਹਾਂ, ਇਹ ਸਵਾਲ ਵੀ ਮੈਂ ਆਪਣੇ ਆਪ ਨੂੰ ਕਈ ਵਾਰੀ ਪੁੱਛਿਆ।
ਇਸ ਸਮੱਸਿਆ ਤੋਂ ਭੱਜਣ ਵਾਲੀ ਗੱਲ ਆਖੀ ਜਾਏਗੀ। ਲੋਕ ਤਾਂ ਮੇਰੇ ਨੋਵਲਾਂ ਦੀਆਂ ਨਾਇਕਾਵਾਂ ਨੂੰ ਵੀ ਆਖਦੇ ਨੇ ਉਹ ਆਪਣੀਆਂ ਸਮੱਸਿਆਵਾਂ ਦਾ ਹੱਲ ਕਿਉਂ ਨਹੀਂ ਢੂੰਡਦੀਆਂ। ਮਿਸਿਸ ਗਰੇਵਾਲ ਪੰਨੂ ਆਖਦੀ ਸੀ, ਹੁਣ ਮੈਂ ਖੁਸ਼ ਲੋਕਾਂ ਦੀਆਂ ਕਹਾਣੀਆਂ ਲਿਖਿਆ ਕਰਾਂ। ਕਿਹੜੇ ਖੁਸ਼ ਲੋਕਾਂ ਦੀਆਂ? ਲੋਕ ਖੁਸ਼ ਜਾਂ ਨਾ ਖੁਸ਼ ਨਹੀਂ ਹੁੰਦੇ, ਉਹ ਜਾਂ ਦਰਿਆਵਾਂ ਵਰਗੇ ਹੁੰਦੇ ਨੇ ਜਾਂ ਛੱਪੜਾਂ ਵਰਗੇ। ਫਿਰ ਸਮੱਸਿਆ ਕੀ ਹੈ? ਸਮੱਸਿਆ ਇਹ ਹੈ ਕਿ ਦਰਿਆਵਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਛੱਪੜ ਕੀ ਹੁੰਦੇ ਨੇ, ਅਤੇ ਛੱਪੜ ਦਰਿਆਵਾਂ ਦੀ ਹੋਂਦ ਤੋਂ ਹੀ ਨਾ ਵਾਕਫ ਹੁੰਦੇ ਨੇ। ਅਤੇ ਮੈਂ ਕੌਣ ਹਾਂ? ਉੱਡੇ ਜਾਂਦੇ ਪੰਛੀ ਦੀ ਚੁੰਝ 'ਚ ਭਰੀ ਪਾਣੀ ਦੀ ਬੂੰਦ। ਮੇਰੇ ਦਾਦੇ ਨੇ ਮੇਰਾ ਇਹ ਨਾਮ ਇਸ ਲਈ ਰੱਖਿਆ ਸੀ ਕਿਉਂਕਿ ਉਹਨੂੰ ਪਤਾ ਸੀ ਪਟਿਆਲੇ ਦੇ ਇੱਕ ਰਾਜੇ ਦੀ ਇੱਕ ਰਾਣੀ ਦਾ ਇਹੀ ਨਾਮ ਸੀ ਅਤੇ ਉਹਦੀ ਬੜੀ ਭੁਗਦੀ ਸੀ। ਦਾਦੇ ਨੇ ਮੇਰੀ ਰਾਣੀਆਂ ਵਰਗੀ ਕਿਸਮਤ ਚਾਹੀ ਸੀ ਸ਼ਾਇਦ। ਇਹ ਸਭ ਗੱਲਾਂ ਤੋਂ ਬਹੁਤ ਪਿੱਛਾ ਰਹਿ ਗਈਆਂ ਨੇ। ਮੈਂ ਆਪਣਾ ਇਤਿਹਾਸ ਨਹੀਂ ਲਿਖ ਰਹੀ, ਮੈਂ ਤਾਂ ਸਵੈ ਤੋਂ ਸਵੈ ਤੱਕ ਦੀ ਯਾਤਰਾ ਦੀ ਗੱਲ ਕਰਨਾ ਚਾਹੁੰਦੀ ਹਾਂ। ਉਹਨਾਂ ਦੀਵਿਆਂ ਦੀ ਵੀ ਜਿਹੜੇ ਆਪਣੇ ਆਪ ਨੂੰ ਬਾਲ ਕੇ ਦੂਜਿਆਂ ਦੇ ਰਾਹ ਰੌਸ਼ਨ ਕਰਨ ਦੇ ਯਤਨ 'ਚ ਰਹਿੰਦੇ ਨੇ। ਉਹਨਾਂ ਪੰਛੀਆਂ ਦੀ ਵੀ ਜਿਹੜੇ ਸਵੇਰੇ ਸਵੇਰੇ ਸੂਰਜ ਦਾ ਸਵਾਗਤ ਵੀ ਕਰਦੇ ਨੇ ਅਤੇ ਬੂਹੇ ਬਾਰੀਆਂ ਵਿੱਚੋਂ ਤੁਹਾਡਾ ਹਾਲ ਪੁੱਛਣ ਵੀ ਆ ਜਾਂਦੇ ਨੇ। ਉਹਨਾਂ ਜੰਗਲੀ ਜਾਨਵਰਾਂ ਦੀ ਵੀ ਜਿਹੜੇ ਛਲੇਡੇ ਵਾਂਗ ਆਪਣੀ ਦੇਹ ਪਲਟ ਲੈਂਦੇ ਸਨ। ਅਸਲ ਵਿੱਚ ਤਾਂ ਮੈਂ ਆਪਣੇ ਤ੍ਰੀਮਤਪਣ ਦੀ ਗੱਲ ਕਰਨਾ ਚਾਹੁੰਦੀ ਹਾਂ, ਕਾਲੇ ਚਿੱਟੇ ਰੰਗਾਂ ਵਿੱਚ ਰੰਗ ਕੇ ਨਹੀਂ। ਤ੍ਰੀਮਤਪਣ ਤੋਂ ਪਹਿਲਾਂ ਉਸ ਲੜਕੀ ਦੀ ਵੀ ਗੱਲ ਕਰਨੀ ਪਏਗੀ ਜਿਹਨੂੰ ਯਾਦ ਨਹੀਂ ਦੋਵਾਂ ਮਾਵਾਂ ਵਿੱਚੋਂ ਉਹਦੀ ਮਾਂ ਕਿਹੜੀ ਸੀ। ਸ਼ਾਇਦ ਦੋਵੇਂ ਹੀ ਉਹਦੀਆਂ ਮਾਵਾਂ ਸਨ, ਸ਼ਾਇਦ ਕੋਈ ਵੀ ਉਹਦੀ ਮਾਂ ਨਹੀਂ ਸੀ। ਕਦੇ ਕਦੇ ਉਹ ਲੜਕਾ ਵੀ ਯਾਦ ਆ ਜਾਂਦਾ ਜਿਹੜਾ ਕੋਰੇ ਕਾਗਜ਼ ਉੱਪਰ ਦਸਤਖਤ ਕਰਕੇ ਦੇ ਗਿਆ ਸੀ ਅਤੇ ਨਾਲ ਆ ਗਿਆ ਸੀ, ਜਦੋਂ ਮਨ ਕੀਤਾ ਜਦੋਂ ਲੋੜ ਪਈ ਜੋ ਮਰਜ਼ੀ ਇਸ ਕਾਗਜ਼ ਉੱਪਰ ਲਿਖ ਦੇਣਾ, ਮੇਰੇ ਲਈ ਉਹ ਸ਼ਾਹੀ ਫਰਮਾਨ ਹੋਏਗਾ। ਉਹ ਕਾਗਜ਼ ਅਜੇ ਵੀ ਮੇਰੇ ਕੋਲ ਕੋਰੇ ਦਾ ਕੋਰਾ ਪਿਆ। ਦੋਸਤੀਆਂ ਅਤੇ ਦੁਸ਼ਮਣੀਆਂ ਦੀ ਕੋਈ ਗੱਲ? ਗੱਲਾਂ ਤਾਂ ਬਥੇਰੀਆਂ ਨੇ, ਪਰ ਸਾਰ ਇੰਨਾ ਹੀ ਹੈ ਕਿ ਮੈਂ ਲਛਮਣ ਕਾਰ ਦੇ ਅੰਦਰ ਰਹਿ ਕੇ ਹੀ ਹਰ ਮਹਾਤਮਾ ਦੀ ਗੱਲ ਦਾ ਉੱਤਰ ਦਿੰਦੀ ਸੀ। ਸਾਧੂ ਦਰ 'ਤੇ ਅਲਖ ਤਾਂ ਜਗਾਉਂਦੇ, ਪਰ ਲਛਮਣ ਕਾਰ ਦੇ ਅੰਦਰੋਂ ਭਿੱਖਿਆ ਸਵੀਕਾਰ ਨਾ ਕਰਕੇ ਆਪਣੇ ਰਾਹ ਤੁਰ ਪੈਂਦੇ। ਇਸੇ ਕਰਕੇ ਆਪਣੀ ਸਿਰਫ ਮੈਂ ਆਪ ਹੀ ਦੋਸਤ ਹਾਂ। ਉਂਝ ਤਾਂ ਬਥੇਰੇ ਲੋਕ ਮੇਰੇ ਵਾਕਫ ਨੇ, ਸ਼ਾਇਦ ਇਸੇ ਲਈ ਅੰਮ੍ਰਿਤ ਕਲੇਰ ਆਖਦੀ ਸੀ, ਤੇਰਾ ਕੋਈ ਸਟੈਂਡਰਡ ਹੀ ਨਹੀਂ, ਵੱਡਿਆਂ ਨਾਲ ਵੀ ਤੂੰ ਖੁਸ਼, ਬੱਚਿਆਂ ਨਾਲ ਵੀ ਤੂੰ ਖੁਸ਼। ਅਸਲ 'ਚ ਉਹ ਗੱਲ ਉਲਟਾ ਗਈ, ਉਹਨੂੰ ਆਖਣਾ ਚਾਹੀਦਾ ਸੀ ਬੁੱਢੇ ਵੀ ਤੇਰੇ ਨਾਲ ਖੁਸ਼ ਅਤੇ ਬੱਚੇ ਵੀ ਤੇਰੇ ਨਾਲ ਖੁਸ਼, ਅਤੇ ਮੇਰੀ ਖੁਸ਼ੀ ਕੁਝ ਯਾਦ ਨਹੀਂ ਆ ਰਿਹਾ ਕਿਉਂਕਿ ਮੈਂ ਤਾਂ ਕੋਈ ਹਾਂ ਹੀ ਨਹੀਂ। ਇਹਨਾਂ ਦੀ ਖਾਤਰ ਅਤੇ ਮਰੀਚਕਾ ਕਹਾਣੀਆਂ ਮੈਂ ਉਦੋਂ ਹੀ ਤਾਂ ਲਿਖੀਆਂ ਸੀ। ਮਰੀਚਕਾ ਕਹਾਣੀ ਇਸ ਤਰ੍ਹਾਂ ਹੈ, ਮਰੀਚਕਾ ਨੂੰ ਮਰੀ ਨੂੰ 6 ਮਹੀਨੇ ਹੋ ਗਏ ਨੇ, ਉਹਦੀ ਮਾਂ ਨੇ ਰੋ ਰੋ ਕੇ ਦੱਸਿਆ। ਸ਼ਿਵ ਦੇ ਚਿਹਰੇ 'ਤੇ ਕਿਸੇ ਹੈਰਾਨਗੀ ਕਿਸੇ ਦੁੱਖ ਦੇ ਭਾਵ ਨਾ ਉਗੜੇ, ਉਸਨੇ ਕੋਈ ਰਸਮੀ ਹਮਦਰਦੀ ਵੀ ਪ੍ਰਗਟ ਨਾ ਕੀਤੀ। ਮਰੀਚਕਾ ਨੇ ਆਖਿਰ ਵੇਲੇ ਵੀ ਤੁਹਾਨੂੰ ਯਾਦ ਕੀਤਾ ਸੀ, ਮਾਂ ਨੇ ਉਤਸੁਕਤਾ ਨਾਲ ਗੱਲ ਕੀਤੀ। ਉਹ ਫਿਰ ਵੀ ਚੁੱਪ ਰਿਹਾ, ਅਸਲ ਵਿੱਚ ਉਹ ਕਹਿਣਾ ਚਾਹੁੰਦਾ ਸੀ ਤੁਸੀਂ ਕਿਉਂ ਦੁਖੀ ਹੁੰਦੇ ਹੋ, ਉਹ ਹੈ ਹੀ ਇੱਥੇ ਕਦੋਂ ਸੀ। ਪਰ ਮਾਂ ਇਹ ਨਹੀਂ ਸੀ ਜਾਣਦੀ ਕਿ ਇੰਨੇ ਵਰੇ ਉਹਦੀ ਮਰੀ ਹੋਈ ਧੀ ਦਾ ਜਿਉਂਦਾ ਜਿਸਮ ਹੀ ਉਹਦੇ ਸਾਹਮਣੇ ਸੀ। ਪਿਛਲੇ ਸਾਲ ਵਾਲੀ ਮਰੀਚਕਾ ਆਪਣੀਆਂ ਸਾਰੀਆਂ ਪੁੱਛਾਂ ਸਮੇਤ ਸ਼ਿਵ ਦੀ ਯਾਦ ਵਿੱਚੋਂ ਲੰਘੀ। ਬੱਚਿਆਂ ਵਰਗੇ ਪਿਆਰੇ ਮੂੰਹ ਵਾਲੀ, ਧੋਰਾ ਅੰਤਰ ਆਤਮਾ ਤੱਕ ਲੈ ਜਾਣ ਵਾਲੀਆਂ ਅੱਖਾਂ ਵਾਲੀ, ਇਹੋ ਜਿਹੀਆਂ ਅੱਖਾਂ ਕਿਸੇ ਅਗਨੀ ਪ੍ਰੀਖਿਆ ਵਿੱਚੋਂ ਲੰਘਣ ਪਿੱਛੋਂ ਹੀ ਹੋ ਸਕਦੀਆਂ ਹਨ। ਵੱਡੀਆਂ ਵੱਡੀਆਂ, ਕੁਝ ਖਾਮੋਸ਼, ਕੁਝ ਗੰਭੀਰ, ਕੁਝ ਕਠੋਰ, ਜਿਵੇਂ ਸਾਰੀ ਦੁਨੀਆ ਵੱਲ ਵਿਅੰਗਮਈ ਮੁਸਕਰਾਹਟ ਨਾਲ ਤੱਕ ਰਹੀਆਂ ਹੋਣ। ਕਿਵੇਂ ਅਚਾਨਕ ਇੱਕ ਦਿਨ ਉਹਦੇ ਕਮਰੇ 'ਚ ਆ ਗਈ, ਜਿਵੇਂ ਚਿਰਾਂ ਦੀ ਜਾਣੂ ਹੋਵੇ। ਸੁਣਿਆ ਹੈ ਤੁਸੀਂ ਲੇਖਕ ਹੋ, ਕੀ ਨਾਂ ਹੈ ਤੁਹਾਡਾ? ਉਹ ਇਉਂ ਪੁੱਛ ਰਹੀ ਸੀ ਜਿਵੇਂ ਕਿਸੇ ਉਸਤਾਨੀ ਨੂੰ ਅਚਾਨਕ ਸਕੂਲੋਂ ਭੱਜਿਆ ਬੱਚਾ ਟੱਕਰ ਗਿਆ ਹੋਵੇ। ਮੇਰਾ ਨਾਂ, ਇਹਦੇ ਨਾਲ ਕੀ ਫਰਕ ਪੈਂਦਾ ਹੈ? ਸ਼ਾਮ, ਸੁੰਦਰ, ਸ਼ਿਵ, ਸਲੀਮ, ਕੁਝ ਵੀ ਹੋ ਸਕਦਾ। ਤੁਹਾਡਾ ਘਰ ਕਿੱਥੇ ਹੈ? ਮੇਰੇ ਮਨ ਵਿੱਚ। ਇਹ ਜਵਾਬ ਸੁਣ ਉਹਨੇ ਸ਼ਿਵ ਵੱਲ ਗੌਰ ਨਾਲ ਵੇਖਿਆ। ਬੀਵੀ ਬੱਚੀ, ਇਸ ਰਾਹ 'ਤੇ ਤੁਰਨ ਜੋਗਾ ਤਕੜਾ ਮੈਂ ਕਦੇ ਆਪਣੇ ਆਪ ਨੂੰ ਸਮਝਿਆ ਨਹੀਂ, ਪਰ ਬੇਟੀ ਬੇਟੀ ਵਾਹ, ਮੈਨੂੰ ਤਾਂ ਤੁਸੀਂ ਇਉਂ ਲੱਗਦੇ ਹੋ ਜਿਵੇਂ ਅਜੇ ਬੱਚੇ ਹੋਵੋ। ਹੋ ਸਕਦਾ ਹੈ, ਜਿੱਥੇ ਰੂਹਾਂ ਇੱਕ ਦੂਜੀ ਨੂੰ ਟਕਰਾਉਂਦੀਆਂ ਨੇ ਉੱਥੇ ਉਮਰਾਂ ਨਾਲ ਨਹੀਂ ਖੜੋਂਦੀਆਂ। ਮੇਰੀਆਂ ਗੱਲਾਂ ਤੁਹਾਨੂੰ ਅਜੀਬ ਲੱਗਦੀਆਂ ਨੇ? ਸੰਸਾਰ 'ਚ ਕੁਝ ਵੀ ਅਜੀਬ ਨਹੀਂ, ਭੁਲੇਖਾ ਨਜ਼ਰ ਦਾ ਹੁੰਦਾ ਹੈ। ਕੀ ਤੁਸੀਂ ਕਦੇ ਕਿਸੇ ਨੂੰ ਪਿਆਰ ਕੀਤਾ?
ਉਸਦਾ ਇਹ ਬੇਝਿਜਕ ਸਵਾਲ ਸੁਣ ਸ਼ਿਵ ਨੂੰ ਅਹਿਸਾਸ ਹੋਇਆ ਕਿ ਇਹ ਕੁੜੀ ਰਸਮੀ ਸਦਾਚਾਰ ਤੋਂ ਕਿੰਨੀ ਅਗਾਂਹ ਲੰਘ ਗਈ ਹੈ। ਮੈਂ ਜ਼ਿੰਦਗੀ ਨੂੰ ਹਮੇਸ਼ਾ ਹੀ ਪਿਆਰ ਕਰਦਾ ਰਿਹਾ, ਪਰ ਮੈਂ ਤਾਂ ਸਭ ਨੂੰ ਨਫ਼ਰਤ ਕਰਦੀ ਹਾਂ, ਤੁਹਾਨੂੰ ਵੀ। ਤਦ ਹੀ ਇੱਥੇ ਆਈ ਹਾਂ ਕਿ ਇਹ ਬੰਦਾ ਸਮਝਦਾ ਕੀ ਹੈ ਆਪਣੇ ਆਪ ਨੂੰ? ਹੱਸਦੇ ਕੀ ਹੋ? ਮੈਨੂੰ ਬੰਦੇ ਹੱਸਦੇ ਚੰਗੇ ਨਹੀਂ ਲੱਗਦੇ। ਇਸ ਸੰਸਾਰ 'ਚ ਕਿਸੇ ਨੂੰ ਹੱਸਣ ਦਾ ਭਲਾ ਅਧਿਕਾਰ ਹੀ ਕੀ ਹੈ? ਅੱਗ ਪੀ ਲੈਣੀ ਸੌਖੀ ਨਹੀਂ, ਹਾਂ ਅੱਗ ਉਗਲ ਦੇਣੀ ਜ਼ਰੂਰ ਸੌਖੀ ਹੈ। ਨਹੀਂ, ਸਭ ਕੁਝ ਫੂਕ ਦੇਣਾ ਚਾਹੀਦਾ ਹੈ। ਇਹ ਘਰ, ਇਹ ਦਰਖਤ, ਇਹ ਪੰਛੀ, ਇਹ ਫੁੱਲ, ਸਭ ਦੇ ਸਭ ਫੂਕਿਆ ਉਹ ਜਾਂਦਾ ਹੈ ਜੋ ਹੋਵੇ। ਇੱਥੇ ਤਾਂ ਹੈ ਹੀ ਕੁਛ ਨਹੀਂ, ਫੂਕੇਂਗੀ ਕੀ? ਆਪਣਾ ਆਪ 'ਤੇ ਫੂਕਿਆ ਜਾ ਸਕਦਾ ਹੈ। ਤੂੰ ਆਪ ਵੀ ਕਦੋਂ ਇੱਥੇ ਹੈ? ਜੇ ਹੁੰਦੀ ਤਾਂ ਅਜਿਹੀਆਂ ਗੱਲਾਂ ਨਾ ਕਰਦੀ। ਮੈਂ ਨਾ ਸਹੀ, ਉਹ ਕੁੜੀ ਤਾਂ ਇੱਥੇ ਹੈ ਜਿਹੜੀ ਨਹਿਸ਼ ਹੈ, ਕੜਮੀ ਹੈ, ਜੋ ਮਾਪਿਆਂ ਦੀ ਆਂਦਰਾਂ ਦਾ ਸਾੜ ਹੈ, ਧਰਤੀ 'ਤੇ ਬੋਝ ਹੈ, ਕਿਉਂਕਿ ਉਹਦਾ ਪਤੀ ਵਿਆਹ ਤੋਂ ਤੀਸਰੇ ਦਿਨ ਮਰ ਹੀ ਗਿਆ ਸੀ। ਉਹਦਾ ਉਸ ਘਰ ਵਿੱਚ ਪੌਂਖਾ ਹੀ ਚੰਦਰਾ ਸੀ, ਉਹਦੇ ਵਿੱਚ ਜਲਾਉਣ ਨੂੰ ਹੈ ਹੀ ਕੀ ਉਹਨੂੰ ਆਰਾਮ ਕਰਨ ਦੇ? ਮੌਤ ਵੀ ਤਾਂ ਆਰਾਮ ਹੀ ਹੁੰਦੀ ਹੈ। ਹਾਂ ਮਰੀਚਿਕਾ, ਉਹ ਮਰ ਕੇ ਹੀ ਤਾਂ ਇਸ ਜਿਉਂਦੇ ਜਿਸਮ ਵਿੱਚ ਆਰਾਮ ਕਰ ਰਹੀ ਹੈ। ਜੇ ਜਿਸਮ ਵੀ ਮੁੱਕ ਗਿਆ, ਉਹਨੂੰ ਫਿਰ ਜਨਮ ਧਾਰਨਾ ਪਏਗਾ। ਸ਼ਾਇਦ ਅਜੇ ਉਹ ਜ਼ਿੰਦਗੀ ਲਈ ਤਿਆਰ ਨਹੀਂ। ਉਹ ਮੈਂ ਆਪਣੇ ਬਾਰੇ ਹੀ ਗੱਲਾਂ ਕਰਦੀ ਰਹੀ। ਮੈਂ ਪੁੱਛਣਾ ਹੀ ਭੁੱਲ ਗਈ ਕਿ ਤੁਸੀਂ ਮਰੇ ਹੋਏ ਹੋ ਕਿ ਜਿਉਂਦੇ? ਕਦੇ ਕਦੇ ਵਿੱਚ ਉਹ ਮਰ ਜਾਂਦਾ, ਆਮ ਕਰਕੇ ਕਦੇ ਕਿਸੇ ਬੱਚੇ, ਕਦੇ ਕਿਸੇ ਪੰਛੀ, ਕਦੇ ਕਿਸੇ ਸਾਧੂ, ਕਦੇ ਕਿਸੇ ਟਾਹਣੀ, ਕਦੇ ਕਿਸੇ ਪੱਤੇ ਦਾ ਰੂਪ ਧਾਰ ਕੇ ਜਿਉ ਲੈਂਦਾ। ਇੱਕੋ ਜਨਮ 'ਚ ਇੰਨੇ ਰੂਪ ਕਿਵੇਂ ਸੰਭਵ ਨੇ? ਤੂੰ ਇਸੇ ਲਈ ਮਰ ਗਈ ਹੈ ਕਿ ਤੂੰ ਨਿਰੀ ਮਰੀਚਿਕਾ ਸੈਂ ਸਾਰੀ ਦੀ ਸਾਰੀ, ਅਤੇ ਇਕੱਲੀ ਮਰੀਚਿਕਾ ਦੇ ਦੁੱਖ ਨੇ ਤੈਨੂੰ ਖਾ ਲਿਆ। ਇਸ ਤੋਂ ਪਿੱਛੋਂ ਕਿੰਨੇ ਦਿਨ ਉਸਨੇ ਮਰੀਚਿਕਾ ਨੂੰ ਨਹੀਂ ਸੀ ਦੇਖਿਆ? ਜੇ ਕਦੇ ਦੇਖਿਆ ਵੀ ਤਾਂ ਉਹ ਇੱਕ ਆਮ ਸਧਾਰਨ ਕੁੜੀ ਹੁੰਦੀ ਸੀ, ਜੋ ਇਸ ਪਹਾੜ ਉੱਤੇ ਗਰਮੀਆਂ ਕੱਟਣ ਆਈ ਕਿਸੇ ਕਿਰਾਏਦਾਰ ਕੋਲ ਭਲਾ ਕਿਵੇਂ ਬੈਠ ਸਕਦੀ ਸੀ? ਫਿਰ ਉਹਨੇ ਕੰਮ ਵੀ ਤਾਂ ਕਿੰਨੇ ਕਰਨੇ ਹੁੰਦੇ ਸਨ। ਉਹਨੇ ਰੋਟੀ ਬਣਾਉਣੀ ਹੁੰਦੀ ਸੀ, ਕੱਪੜੇ ਧੋਣੇ ਹੁੰਦੇ ਸੀ, ਥਾਂ ਸੰਭਰਨਾ ਹੁੰਦਾ ਸੀ, ਅਤੇ ਮਾਂ ਨੂੰ ਗੀਤਾ ਦਾ ਪਾਠ ਸੁਣਾਉਣਾ ਹੁੰਦਾ ਸੀ। ਗਰਮੀਆਂ ਮੁੱਕਣ ਉੱਤੇ ਸ਼ਿਵ ਉੱਥੋਂ ਆ ਗਿਆ ਸੀ। ਅਗਲੇ ਵਰੇ ਫਿਰ ਜਦੋਂ ਉਹ ਉਹਨਾਂ ਦੇ ਘਰ ਗਿਆ ਤਾਂ ਮਾਂ ਨੇ ਦੱਸਿਆ ਕਿ ਮਰੀਚਿਕਾ ਨੂੰ ਮਰੀ ਨੂੰ ਤਾਂ 6 ਮਹੀਨੇ ਹੋ ਗਏ ਸਨ। ਉਸਦੇ ਮੂੰਹ 'ਤੇ ਇੱਕ ਤਸੱਲੀ ਸੀ ਕਿ ਮਰੀਚਿਕਾ ਅਸਲੀਅਤ ਬਣਨ ਚਲੀ ਗਈ ਸੀ, ਪਰ ਮਾਂ ਸੋਚ ਰਹੀ ਸੀ ਇਹ ਕਹੇਗਾ ਰੱਬ ਨੇ ਤੁਹਾਡੇ ਨਾਲ ਬੜਾ ਲੋੜਾ ਕੀਤਾ। ਪਰ ਉਹ ਅਜੇ ਵੀ ਚੁੱਪ ਸੀ, ਹੈਰਾਨ ਹੋ ਕੇ ਸੋਚ ਰਹੀ ਸੀ ਕਿਹੋ ਜਿਹਾ ਇਹ ਬੰਦਾ ਹੈ। ਇਹਨੇ ਪੁੱਛਿਆ ਹੀ ਨਹੀਂ ਕਿ ਮਰੀਚਿਕਾ ਨੂੰ ਕੀ ਹੋਇਆ ਸੀ, ਜਿਵੇਂ ਕਿ ਉਹ ਜਾਣਦਾ ਨਾ ਹੋਵੇ। ਕੁਝ ਤਾਂ ਕਹਿ, ਕਹਾਣੀ ਵਿੱਚ ਜੋ ਕੁਝ ਤੁਸੀਂ ਲਿਖਿਆ ਹੈ ਉਹ ਦੇਸ਼ ਨਾਲ ਗੱਦਾਰੀ ਨਹੀਂ? ਤੁਸੀਂ ਜਾਣਦੇ ਹੋ ਇਹਦੀ ਸਜ਼ਾ ਕੀ ਹੁੰਦੀ ਹੈ? ਇੱਕ ਵਾਰ ਕਿਸੇ ਨੇ ਮੈਨੂੰ ਆਖਿਆ, ਮੈਂ ਹੈਰਾਨ ਹੋਈ ਕਿਉਂਕਿ ਇਹ ਕਹਾਣੀ ਮੈਂ ਕਿਸੇ ਇੱਕ ਦੇਸ਼ ਦੇ ਫੌਜੀਆਂ ਨੂੰ ਸੰਬੋਧਨ ਕਰਕੇ ਨਹੀਂ ਸੀ ਲਿਖੀ। ਦੂਸਰੀ ਗੱਲ, ਦੇਸ਼ ਦੀ ਖਾਤਰ ਮਾਨਵਤਾ ਨਾਲ ਧਰੋਹ ਕੋਈ ਕਲਾਕਾਰ ਨਹੀਂ ਕਰ ਸਕਦਾ। ਇਹ ਮੇਰ ਤੇਰ, ਦੇਸ਼ ਧਰਮ, ਰੰਗ ਨਸਲ, ਅਮੀਰ ਗਰੀਬ, ਗੋਰੇ ਕਾਲੇ ਅਤੇ ਵਿਤਕਰੇ ਹੇਠਲੀ ਪੱਧਰ ਦੀਆਂ ਗੱਲਾਂ ਨੇ। ਇਹਨਾਂ ਤੋਂ ਤਾਂ ਉੱਠ ਕੇ ਸੱਚ ਨੂੰ ਪਛਾਣ ਨਾ ਸਕਣਾ ਅਤੇ ਉਹਦਾ ਮੁੱਲ ਤਾਰਨ ਜੋਗਾ ਦਮ ਨਾ ਰੱਖਣਾ ਕਿਸੇ ਵੀ ਕਲਾਕਾਰ ਨੂੰ ਸੋਭਦਾ ਨਹੀਂ। ਅਤੇ ਕਹਾਣੀ ਇਸ ਤਰ੍ਹਾਂ ਸੀ, ਹਰ ਯੁੱਗ ਵਿੱਚ ਕਹਾਣੀ ਮੁੜ ਮੁੜ ਸਿਪਾਹੀ ਕੋਲ ਗਈ। ਤੂੰ ਕੁਝ ਤਾਂ ਕਹਿ, ਦੁਨੀਆ ਜਾਣੇ ਤਾਂ ਸਹੀ, ਅਜੇ ਮੈਂ ਵਿਹਲਾ ਨਹੀਂ, ਕਦੇ ਫੇਰ ਸਹੀ, ਅਜੇ ਤਾਂ ਪਰੇਡ ਕਰ ਰਿਹਾ। ਮਸ਼ੀਨਾਂ ਵਾਂਗ ਇਕੱਠੇ ਉੱਠਦੇ ਪੈਰਾਂ, ਇਕੱਠੀਆਂ ਹਿਲਦੀਆਂ ਬਾਹਾਂ ਵੱਲ ਕਹਾਣੀ ਕਿੰਨੇ ਹੀ ਘੰਟੇ ਖੜੀ ਦੇਖਦੀ ਰਹੀ। ਪਰੇਡ ਮੁੱਕੀ, ਕਹਾਣੀ ਨੂੰ ਉੱਥੇ ਖੜੀ ਦੇਖ ਸਿਪਾਹੀ ਨੇ ਤਿਉੜੀ ਪਾਈ ਅਤੇ ਕਿਹਾ, ਅਜੇ ਵੀ ਮੈਨੂੰ ਵਿਹਲ ਕਿੱਥੇ ਹੈ, ਹੁਣੇ ਚਾਂਦਮਾਰੀ ਸ਼ੁਰੂ ਹੋਣ ਵਾਲੀ ਹੈ। ਕਹਾਣੀ ਨਿਸ਼ਾਨੇ ਵੱਜਦੇ ਅਤੇ ਗੋਲੀਆਂ ਨੂੰ ਚੱਲਦੇ ਦੇਖਦੀ ਰਹੀ ਕਿ ਦੁਪਹਿਰ ਹੋ ਗਈ। ਛੇਤੀ ਛੇਤੀ ਰੋਟੀ ਖਾਂਦਿਆਂ ਸਿਪਾਹੀ ਦੀ ਨਜ਼ਰ ਫਿਰ ਕਹਾਣੀ ਉੱਤੇ ਪੈ ਗਈ। ਉਹਦੀਆਂ ਅੱਖਾਂ ਵਿੱਚ ਫਿਰ ਉਹੀ ਸਵਾਲ ਸੀ, ਤੂੰ ਕੁਝ ਤਾਂ ਦੱਸ, ਦੁਨੀਆ ਜਾਣੇ ਤਾਂ ਸਹੀ, ਹੁਣੇ ਵਿਸਲ ਹੋਣ ਵਾਲੀ ਹੈ ਅਤੇ ਅਸੀਂ ਐਕਸਰਸਾਈਜ਼ 'ਤੇ ਜਾ ਰਹੇ ਹਾਂ। ਸ਼ਾਮ ਤੱਕ ਕਹਾਣੀ ਉਹਨੂੰ ਮੋਰਚੇ ਪੱਟਦੇ, ਆਪਣੀ ਪਗੜੀ 'ਚ ਘਾਹ ਪੱਤੇ ਟੰਗ ਕੇ, ਦਰਖਤਾਂ ਵਿੱਚ ਦਰਖਤ ਬਣਦੇ ਅਤੇ ਝੂਠੀ ਮੁੱਠੀ ਦੇ ਦੁਸ਼ਮਣ ਨਾਲ ਸਾਹੋ ਸਾਹ ਹੋਏ ਲੜਦੇ ਨੂੰ ਵੇਖਦੀ ਰਹੀ। ਹਨੇਰਾ ਹੋਣ ਉੱਤੇ ਉਹ ਵਾਪਸ ਮੁੜੇ। ਕਹਾਣੀ ਨੇ ਫਿਰ ਉਹਦੇ ਮੂੰਹ ਵੱਲ ਵੇਖਿਆ, ਦੇਖਣਾ ਅਜੇ ਤਾਂ ਬੜੀ ਭੁੱਖ ਲੱਗੀ ਹੋਈ ਹੈ। ਰੋਟੀ ਤੋਂ ਪਹਿਲਾਂ ਉਹਨੂੰ ਪੀਣ ਲਈ ਸ਼ਰਾਬ ਮਿਲੀ ਸੀ, ਪੀ ਕੇ ਉਹ ਜੱਗ ਜਹਾਨ ਨੂੰ ਭੁੱਲ ਗਿਆ। ਉਹ ਕਹਾਣੀ ਨਾਲ ਮਖੌਲ ਕਰਨ ਲੱਗ ਪਿਆ। ਸਾਹਮਣੇ ਬੈਠੇ ਅਫਸਰ ਵੱਲ ਇਸ਼ਾਰਾ ਕਰਕੇ ਬੋਲਿਆ, ਉਹਦੇ ਤਗਮੇ ਦਿਸਦੇ ਨੇ, ਉਹਦੇ ਕੋਲ ਚਲੀ ਜਾ, ਉਹ ਤੇਰੇ ਲਈ ਸੋਨੇ ਦੀ ਨੱਥ ਬਣਵਾ ਦੇਊਗਾ। ਜਾਣਦੀ ਹੈ ਤਗਮੇ ਉਹਨੂੰ ਕਿਵੇਂ ਮਿਲੇ? ਇਕੱਲੇ ਨਹੀਂ, ਮਸ਼ੀਨ ਗੰਨ ਨਾਲ ਦੁਸ਼ਮਣ ਦੇ 100 ਆਦਮੀ ਮਾਰੇ ਸੀ। ਹੁਣ ਹੁਣ ਤਾਂ ਸੋਰੀ ਕੋਈ ਲੜਾਈ ਹੀ ਨਹੀਂ ਲੱਗਦੀ।
ਪ੍ਰੈਕਟਿਸ ਕਰ ਕਰ ਵੀ ਥੱਕ ਗਏ। ਕਹਾਣੀ ਇੱਕ ਟੱਕ ਲਈ ਉਹਦੇ ਮੂੰਹ ਵੱਲ ਵੇਖ ਰਹੀ ਸੀ। ਇਸ ਤੋਂ ਪਿੱਛੋਂ ਉਹ ਆ ਕੇ ਮੰਜੇ 'ਤੇ ਪੈ ਗਿਆ। ਕਹਾਣੀ ਉਹਦੇ ਕੋਲ ਆ ਬੈਠੀ, ਪਰ ਉਹ ਤਾਂ ਛੇਤੀ ਸੌਂ ਗਿਆ। ਕਹਾਣੀ ਉਹਦੇ ਨਰੋਏ ਜਿਸਮ 'ਤੇ ਨਿਰਛਲ ਚਿਹਰੇ ਵੱਲ ਦੇਖਦੀ ਰਹੀ, ਉਹ ਚਿਹਰਾ ਜਿਹੜਾ ਪਤਾ ਨਹੀਂ ਕਦ ਗੋਲੀ ਦਾ ਨਿਸ਼ਾਨਾ ਬਣ ਜਾਏ। ਕਹਾਣੀ ਉਹਦੀਆਂ ਅੱਖਾਂ ਦੀਆਂ ਬੰਦ ਪਲਕਾਂ ਉਲੇ ਸੁਪਨੇ ਢੂੰਡਦੀ ਰਹੀ, ਜਿਨ੍ਹਾਂ ਵਿੱਚ ਕਿਤੇ ਉਹ ਤਗਮੇ ਲੈ ਰਿਹਾ ਸੀ, ਕਿਤੇ ਤਗਮੇ ਨਾਜ਼ੋ ਨੂੰ ਵਿਖਾ ਰਿਹਾ ਸੀ, ਕਿਤੇ ਪੁੱਤਰ ਨੂੰ ਅਫਸਰ ਭਰਤੀ ਕਰਵਾ ਰਿਹਾ ਸੀ। ਅਗਲਾ ਦਿਨ ਚੜ੍ਹਿਆ, ਫਿਰ ਉਸ ਤੋਂ ਅਗਲਾ ਅਤੇ ਫਿਰ ਉਸ ਤੋਂ ਅਗਲਾ। ਇਉਂ ਹੀ ਦਿਨ ਚੜ੍ਹਦੇ ਅਤੇ ਛਿਪਦੇ ਰਹੇ। ਕਹਾਣੀ ਬਾਰ ਬਾਰ ਉਹਨੂੰ ਕਹਿੰਦੀ, ਤੂੰ ਕੁਝ ਤਾਂ ਕਹਿ, ਦੁਨੀਆ ਜਾਣੇ ਤਾਂ ਸਹੀ। ਪਰ ਉਹ ਆਖਦਾ ਤਾਂ ਠੀਕ ਹੀ ਆਖਦਾ ਸੀ ਕਿ ਉਸ ਕੋਲ ਵਕਤ ਹੀ ਪਹਿਲਾਂ ਕਿੱਥੇ ਸੀ। ਫਿਰ ਇੱਕ ਦਿਨ ਕਿੱਧਰੋਂ ਗੋਲੀ ਆਈ, ਉਹ ਜਿਵੇਂ ਤਿਆਰ ਹੀ ਖੜਾ ਸੀ, ਬੰਦੂਕ ਨੂੰ ਸੰਭਾਲਦਾ ਉਸ ਪਾਸੇ ਦੌੜ ਪਿਆ। ਉਹਦੇ ਨਾਲ ਦੇ ਵੀ ਸਭ ਦੌੜੇ ਜਾ ਰਹੇ ਸਨ, ਪਰ ਭੱਜਦੀ ਹਫਤੀ ਕਹਾਣੀ ਵੀ ਉਹਨਾਂ ਦੇ ਮਗਰ ਗਈ। ਤੂੰ ਕੁਝ ਤਾਂ ਕਹਿ, ਉਹਨੇ ਡਰਦੀ ਡਰਦੀ ਨੇ ਪੁੱਛਿਆ, ਤੂੰ ਪਿੱਛੇ ਹੋ ਜਾ, ਇਸ ਘੜੀ ਮੇਰੇ ਕੋਲ ਵੇਹਲ ਹੀ ਕਿੱਥੇ ਹੈ। ਤਾੜ ਤਾੜ ਗੋਲੀਆਂ ਚੱਲੀਆਂ, ਉਹਦੇ ਕਿੰਨੇ ਹੀ ਸਾਥੀ ਲੁੜਕ ਗਏ। ਅਗਲਿਆਂ ਦੇ ਕਿਹੜਾ ਉਹਨਾਂ ਨੇ ਘੱਟ ਮਾਰੇ ਸੀ, ਅਚਾਨਕ ਇੱਕ ਗੋਲੀ ਉਹਦੇ ਵੀ ਆ ਲੱਗੀ। ਕਹਾਣੀ ਉਹਦੇ ਉੱਪਰ ਝੁਕੀ, ਤੂੰ ਕੁਝ ਤਾਂ ਕਹਿ, ਮੈਂ ਤੇਰੇ ਪੁੱਤਰ ਨੂੰ ਕੀ ਦੱਸਾਂਗੀ ਜਦੋਂ ਉਹ ਵੀ ਇਹਨਾਂ ਰਾਹਾਂ ਤੋਂ ਦੀ ਲੰਘਿਆ। ਪਰ ਉਹਨੇ ਕੁਝ ਵੀ ਧਿਆਨ ਨਾ ਦਿੱਤਾ, ਉਹਨੇ ਬੰਦੂਕ ਸੰਭਾਲੀ ਅਤੇ ਡਿੱਗੇ ਪਏ ਨੇ ਹੀ ਫਾਇਰਿੰਗ ਸ਼ੁਰੂ ਕਰ ਦਿੱਤੀ। ਉਹ ਕਿਵੇਂ ਨਾ ਕਰਦਾ, ਆਖਿਰ ਉਹਦੇ ਹੱਥ ਆਦੀ ਹੋ ਚੁੱਕੇ ਸਨ ਵਰ੍ਹਿਆਂ ਤੋਂ, ਹੋਰ ਉਹਨਾਂ ਕਰਨਾ ਹੀ ਕੀ ਸਿੱਖਿਆ ਸੀ। ਉਹ ਆਪਣੀ ਗੋਲੀ ਨਾਲ ਜਦ ਕਿਸੇ ਨੂੰ ਲੁੜਕਦਾ ਦੇਖਦਾ ਤਾਂ ਬੜਾ ਖੁਸ਼ ਹੋ ਜਾਂਦਾ, ਜਿਵੇਂ ਚਾਂਦ ਮਾਰੀ ਵੇਲੇ ਗੋਲੀ ਠੀਕ ਘੇਰੇ ਦੇ ਵਿੱਚ ਲੱਗਣ 'ਤੇ ਹੁੰਦਾ ਸੀ। ਫਿਰ ਇੱਕ ਹੋਰ ਗੋਲੀ ਉਹਦੀ ਪਿੱਠ 'ਚ ਆ ਲੱਗੀ, ਉਸਦੀ ਬੰਦੂਕ ਹੱਥਾਂ ਵਿੱਚੋਂ ਡਿੱਗਦੀ ਡਿੱਗਦੀ ਮਸਾਂ ਬਚੀ। ਉਹ ਪੀੜ ਨਾਲ ਘਰਾ ਉੱਠਿਆ। ਕੁਝ ਤਾਂ ਕਹਿ, ਕਹਾਣੀ ਨੇ ਉਹਦੀਆਂ ਅੱਖਾਂ ਵਿੱਚੋਂ ਝਾਕ ਕੇ ਪੁੱਛਿਆ। ਦੁਨੀਆ ਜਾਣੇ ਤਾਂ ਸਹੀ, ਪਰ ਹੁਣ ਉਹਨਾਂ ਅੱਖਾਂ 'ਚ ਮੌਤ ਦੇ ਹਨੇਰੇ ਤੋਂ ਸਿਵਾ ਕੁਝ ਨਹੀਂ ਸੀ। ਕਹਾਣੀ ਉੱਥੇ ਖੜੀ ਦੇਖ ਰਹੀ ਸੀ ਜਦੋਂ ਦੂਸਰੇ ਪਾਸੇ ਦੇ ਉਸ ਵਰਗੇ ਹੀ ਸਿਪਾਹੀ ਉਹਨੂੰ ਲਤਾੜਦੇ ਲੰਘ ਗਏ। ਫਿਰ ਕਿਸੇ ਨੇ ਉਸਦੇ ਬੰਦੂਕ ਉੱਤੇ ਆਕੜ ਗਏ ਹੱਥ ਦੀ ਉਂਗਲ ਕੱਟ ਕੇ ਅੰਗੂਠੀ ਲਾਈ, ਉਹਦੀਆਂ ਜੇਬਾਂ ਵਿੱਚੋਂ ਕੱਢ ਕੇ ਦਾਣੇ ਚੱਬੇ ਅਤੇ ਫਿਰ ਠੁੱਡੇ ਮਾਰ ਕੇ ਉਹਨੂੰ ਹੇਠਾਂ ਵੱਲੋਂ ਸੁੱਟ ਦਿੱਤਾ, ਜਿੱਥੇ ਉਹਦੇ ਪਿੰਜਰ ਨੂੰ ਗਿਰਜਾਂ ਚੂੰਡਦੀਆਂ ਰਹੀਆਂ। ਕਹਾਣੀ ਉਹਦੇ ਪਿੰਜਰ ਵੱਲ ਨੀਂਹ ਜਲਾਈ ਦੇਖ ਰਹੀ ਸੀ, ਜਿਵੇਂ ਕਹਿੰਦੀ ਹੋਵੇ, ਕੁਝ ਤਾਂ ਕਹਿ, ਦੁਨੀਆ ਜਾਣੇ ਤਾਂ ਸਹੀ। ਪਰ ਉਹ ਆਪਣੀ ਜਗ੍ਹਾ 'ਤੇ ਡਟਿਆ ਹੋਇਆ ਸੀ, ਜਿਵੇਂ ਕਹਿੰਦਾ ਹੋਵੇ, ਪਛਾਂ ਹੋ ਜਾ, ਮੇਰੇ ਕੋਲ ਵਕਤ ਹੀ ਕਿੱਥੇ ਹੈ। ਪਤਾ ਨਹੀਂ ਉੱਧਰ ਵਾਲੇ ਪਿੰਜਰ ਕਦ ਇੱਧਰ ਵਾਲਿਆਂ ਉੱਤੇ ਹਮਲਾ ਕਰਦੇ। ਚੌਥਾ ਅੰਗ। ਮੈਂ ਆਖਿਆ ਕਿ ਤੱਥ ਮੈਂ ਨੰਗੇ ਪੈਰਾਂ ਦਾ ਸਫ਼ਰ 'ਚ ਬਿਆਨ ਕਰ ਰਹੀ ਹਾਂ। ਇੱਥੇ ਤਾਂ ਤੱਥ ਤੋਂ ਸੱਚ ਤੱਕ ਦੇ ਸਫ਼ਰ ਦੀ ਗੱਲ ਕਰਨੀ ਹੈ। ਦਰਸ਼ਨ ਆਖਦਾ ਹੈ ਕਿ ਸੱਚ ਸਮੇਂ ਦੇ ਸਥਾਨ ਤੋਂ ਪਾਰ ਲੰਘ ਜਾਂਦਾ ਹੈ। ਮੈਂ ਜੋ ਇੱਕ ਸਮੇਂ ਅਤੇ ਸਥਾਨ ਦੇ ਅੰਦਰ ਨਾਮ ਅਤੇ ਰੂਪ ਦੇ ਜਗਤ ਵਿੱਚ ਮਿੱਥੇ ਸਮੇਂ ਲਈ ਹੀ ਹਾਂ, ਮੈਂ ਆਪਣੇ ਰਾਹੀਂ ਉਸੇ ਸੱਚ ਦੀ ਤਲਾਸ਼ ਵੱਲ ਤੁਰੀ ਹਾਂ ਜੋ ਸਮੇਂ ਅਤੇ ਸਥਾਨ ਦੇ ਬੰਧਨ ਸਵੀਕਾਰ ਨਹੀਂ ਕਰਦਾ। ਗੁਰਬਖਸ਼ ਸਿੰਘ ਦੀ ਕਹਾਣੀ ਭਾਬੀ ਮੈਨਾ ਪੜ੍ਹੀ ਤਾਂ ਇੱਕ ਬੇਚੈਨੀ ਮਹਿਸੂਸ ਹੋਈ ਕਿ ਮਰ ਚੁੱਕੇ ਪਤੀ ਦਾ ਹੱਕ ਭਾਬੀ ਮੈਨਾ ਉੱਪਰ ਕਾਇਮ ਰਹਿੰਦਾ ਹੈ, ਜਿਸ ਕਰਕੇ ਉਹਨੇ ਅਣਹੋਇਆ ਵਰਗਾ ਜੀਵਨ ਜਿਉਣਾ ਹੈ। ਇਸੇ ਤਰ੍ਹਾਂ ਅਗਨੀ ਪ੍ਰੀਖਿਆ ਨਾਵਲ ਦੀ ਨਾਇਕਾ ਸੋਚਦੀ ਹੈ, ਸੁਣਿਆ ਅਸ਼ੋਕ ਬ੍ਰਿਕਸ਼ ਦੇ ਹੇਠਾਂ ਜੇ ਕੋਈ ਕੁਆਰੀ ਕੁੜੀ ਖੜੋ ਜਾਏ ਤਾਂ ਉਹਦੇ ਫੁੱਲ ਖਿੜ ਪੈਂਦੇ ਨੇ। ਮੈਂ ਜੇ ਉਹਦੇ ਹੇਠਾਂ ਖੜੋ ਜਾਵਾਂ ਤਾਂ ਜ਼ਰੂਰ ਉਹਦੇ ਫੁੱਲ ਖਿੜ ਪੈਣਗੇ, ਕਿਉਂਕਿ ਕੁਦਰਤ ਤਾਂ ਇਹ ਸੱਚ ਸਮਝ ਲਏਗੀ ਕਿ ਭਾਵੇਂ ਮੇਰਾ ਵਿਆਹ ਹੋਇਆ ਸੀ ਪਰ ਮੈਂ ਕੁਆਰੀ ਲੜਕੀ। ਸਵਾਲ ਸੀ, ਵਿਆਹ ਕੀ ਹੁੰਦਾ ਹੈ? ਸਿਰਫ ਕੁਛ ਰਸਮਾਂ ਵਿੱਚੋਂ ਗੁਜ਼ਰ ਜਾਣਾ? ਲੱਗਦਾ ਸੀ ਜਿਵੇਂ ਤੁਹਾਨੂੰ ਬਿਨਾਂ ਸਮਝੇ ਸਮਝਾਏ ਇੱਕ ਰਸਮ ਦੇ ਹੱਥ ਵੇਚ ਦਿੱਤਾ ਜਾਂਦਾ ਹੈ। ਉਹ ਰਸਮ ਹੀ ਫਿਰ ਤੁਹਾਡੇ ਜੀਣ ਥੀਣ ਦੀਆਂ ਹੱਦਾਂ ਬੰਨੇ ਨਿਸ਼ਚਿਤ ਕਰਦੀ ਹੈ। ਕੁੜੀਆਂ ਸਭ ਸਵੀਕਾਰ ਕਰ ਲੈਂਦੀਆਂ ਨੇ, ਹੋਰ ਚਾਰਾ ਵੀ ਤਾਂ ਕੋਈ ਨਹੀਂ ਹੁੰਦਾ। ਕੁਝ ਚਿਰ ਗਹਿਣਿਆਂ ਕੱਪੜਿਆਂ ਦਾ ਚਾਅ, ਕੁਝ ਚਿਰ ਬੇਗਾਨੇ ਲੋਕਾਂ ਤੋਂ ਸੰਗ ਸੰਕੋਚ, ਅਤੇ ਇੰਨੇ ਨੂੰ ਜਿਵੇਂ ਪਾਣੀ ਗਲਗਲ ਤੱਕ ਚੜ੍ਹਾਉਂਦਾ ਹੈ। ਬਸ ਇਉਂ ਹੀ ਜਿਉਣ ਦੀ ਆਦਤ ਜੀ ਹੋ ਜਾਂਦੀ ਹੈ ਅਤੇ ਆਦਤਨ ਹੀ ਸਾਰੀ ਉਮਰ ਲੰਘ ਜਾਂਦੀ ਹੈ। ਤਦ ਹੀ ਤਾਂ ਮੈਂ ਇੱਕ ਔਰਤ ਕਹਾਣੀ ਲਿਖੀ ਸੀ। ਕਹਾਣੀ ਇਸ ਤਰ੍ਹਾਂ ਸੀ, ਉਹ ਇੱਕ ਸਧਾਰਨ ਔਰਤ ਸੀ, ਉਹਦਾ ਇੱਕ ਘਰ ਸੀ, ਪਤੀ ਸੀ, ਬੱਚੇ ਸਨ। ਪਤੀ ਉਹਦਾ ਕਮਾ ਲਿਆਉਂਦਾ, ਉਰੇ ਨਾ ਪਕਾ ਦਿੰਦੀ, ਘਰ ਸੰਭਾਲਦੀ, ਬੱਚਿਆਂ ਦੀ ਦੇਖਭਾਲ ਕਰਦੀ। ਕਦੇ ਕਦੇ ਉਹਨਾਂ ਦੇ ਘਰ ਕੋਈ ਮਹਿਮਾਨ ਆ ਜਾਂਦਾ, ਕਦੇ ਕਦੇ ਉਹ ਦੋ ਚਾਰ ਦਿਨ ਲਈ ਪੇਕੀ ਸਹੁਰੀ ਚਲੀ ਜਾਂਦੀ।
ਕਦੇ ਕਦੇ ਉਹਦਾ ਪਤੀ ਉਹਦੇ ਨਾਲ ਨਾਰਾਜ਼ ਹੋ ਜਾਂਦਾ। ਉਹ ਬੱਚਿਆਂ ਨੂੰ ਵੱਢ ਵੱਢ ਖਾਂਦੀ ਪਰ ਕਦੇ ਕਦੇ ਖੁਸ਼ ਹੋ ਕੇ ਕੋਈ ਗਹਿਣਾ ਕੱਪੜਾ ਵੀ ਬਣਵਾ ਦਿੰਦਾ। ਇਉਂ ਹੀ ਦਿਨ ਮਹੀਨੇ ਸਾਲ ਲੰਘਦੇ ਗਏ ਅਤੇ ਇਉਂ ਹੀ ਦਿਨ ਮਹੀਨੇ ਸਾਲ ਲੰਘਾ ਕੇ ਇੱਕ ਦਿਨ ਉਹ ਮਰ ਗਈ। ਇਹ ਕਹਾਣੀ ਕੁਝ ਦੱਸਦੀ ਨਹੀਂ ਸਗੋਂ ਪੁੱਛਦੀ ਹੈ ਕਿ ਬਸ ਇਹੀ ਹੁੰਦੀ ਹੈ ਔਰਤ ਦੀ ਜ਼ਿੰਦਗੀ, ਬਸ ਇਉਂ ਹੀ ਸਾਰੀ ਉਮਰ ਲੰਘ ਜਾਂਦੀ ਹੈ, ਲੰਘ ਜਾਂਦੀ ਹੋਏਗੀ। ਪਰ ਮੇਰੀ ਤਾਂ ਉਮਰ ਜਿਵੇਂ ਅੜ ਕੇ ਖੜੋ ਗਈ ਸੀ, ਮੈਂ ਆਪਣੇ ਆਪ ਨਾਲ ਹੀ ਗੱਲਾਂ ਕਰਦੀ ਕਿਤੇ ਦੀ ਕਿਤੇ ਲੰਘ ਜਾਂਦੀ। ਦਾਦੀ ਮਾਂ ਰਾਤੀ ਫੰਗਾਂ ਵਾਲੇ ਘੋੜੇ 'ਤੇ ਬੈਠ ਕੇ ਸ਼ਹਿਜ਼ਾਦਾ ਆਇਆ ਸੀ ਅਤੇ ਮੈਨੂੰ ਉਡਾ ਕੇ ਪਰੀਆਂ ਦੇ ਦੇਸ਼ ਲੈ ਗਿਆ ਸੀ। ਉੱਥੇ ਮੇਰੀ ਸਹੇਲੀ ਮੋਤੀਆ ਵੀ ਸੀ, ਤੂੰ ਜਾਣਦੀ ਹੈ ਨਾ ਮੋਤੀਆ ਨੂੰ, ਉਹਦੀ ਮਤਰੇਈ ਮਾਂ ਉਹਨੂੰ ਬਾਹਰਲੇ ਮੁਲਕ ਤੋਂ ਆਏ 5 ਬੱਚਿਆਂ ਦੇ ਬਾਪ ਨਾਲ ਵਿਆਹੁਣ ਲੱਗੀ ਸੀ, ਜਿਹਦੀ ਪਿੱਛੇ ਜੇ ਔਰਤ ਮਰੀ ਸੀ ਤਾਂ ਮੋਤੀਆ ਨੇ ਆਤਮ ਹੱਤਿਆ ਕਰ ਲਈ ਸੀ। ਉੱਥੇ ਪਰੀਆਂ ਦੇ ਦੇਸ਼ ਵਿੱਚ ਉਹ ਪਰੀ ਬਣ ਗਈ ਸੀ, ਕਿਸੇ ਸ਼ਹਿਜ਼ਾਦੇ ਨਾਲ ਉਹਦੀ ਸ਼ਾਦੀ ਵੀ ਹੋ ਗਈ ਸੀ। ਉੱਥੇ ਉਹਦੇ ਪੁੱਤਰ ਨਾਲ ਮੈਂ ਆਪਣੀ ਧੀ ਦਾ ਵਿਆਹ ਕੀਤਾ। ਅਸੀਂ ਜਦੋਂ ਸਕੂਲ 'ਚ ਹੀ ਪੜ੍ਹਦੀਆਂ ਸੀ ਤਾਂ ਵਾਅਦਾ ਕੀਤਾ ਸੀ ਕਿ ਅਸੀਂ ਆਪਣੇ ਬੱਚਿਆਂ ਦਾ ਵਿਆਹ ਕਰਾਂਗੀਆਂ। ਮਾਂ ਤੂੰ ਚੰਨ 'ਤੇ ਬੈਠੀ ਚਰਖਾ ਕੱਤਦੀ ਰਹਿੰਦੀ ਹੈ, ਹੇਠਾਂ ਤੁਰੀ ਫਿਰਦੀ ਨੂੰ ਤੂੰ ਮੈਨੂੰ ਦੇਖਦੀ ਤਾਂ ਹੋਏਂਗੀ। ਜਿਸ ਦਿਨ ਤੂੰ ਮਰੀ ਸੀ ਬਾਕੀ ਸਾਰੇ ਤੇਰੇ ਸੰਸਕਾਰ ਲਈ ਪਿੰਡ ਚਲੇ ਗਏ ਸੀ ਅਤੇ ਮੈਨੂੰ ਛੋਟੀ ਸਮਝ ਗੈਂਦਾ ਰਾਮ ਅਤੇ ਉਹਦੀ ਵਹੁਟੀ ਕੋਲ ਪਟਿਆਲੇ ਹੀ ਛੱਡ ਗਏ ਸੀ। ਉਸ ਦਿਨ ਮੈਂ ਬਹੁਤ ਰੋਈ ਸੀ ਅਤੇ ਸੋਚਿਆ ਸੀ ਮੈਂ ਤੇਰੇ ਨਾਲ ਨਹੀਂ ਬੋਲਾਂਗੀ, ਪਰ ਹੋਰ ਕਿਸੇ ਨਾਲ ਤਾਂ ਮੈਂ ਇਹ ਸਭ ਗੱਲਾਂ ਵੀ ਨਹੀਂ ਕਰ ਸਕਦੀ। ਮਾਂ ਤੂੰ ਬਾਬਾ ਜੀ ਤੋਂ ਇੰਨਾ ਡਰਦੀ ਕਿਉਂ ਸੀ, ਤੇਰੀ ਤਾਂ ਉਹਨਾਂ ਨਾਲ ਸ਼ਾਦੀ ਹੋਈ ਸੀ। ਕੁੜੀ ਲਫ਼ਜ਼ ਸ਼ਾਇਦ ਕੂੜੇ ਤੋਂ ਹੀ ਬਣਿਆ, ਕੂੜਾ ਚੁੱਕ ਕੇ ਲੈ ਜਾਣ ਵਾਲੇ ਨੂੰ ਵੀ ਤਾਂ ਅਸੀਂ ਨਾਲ ਕੁਝ ਦਿੰਦੇ ਹਾਂ, ਇਸੇ ਤਰ੍ਹਾਂ ਕੁੜੀ ਨੂੰ ਵਿਆਹ ਕੇ ਲੈ ਜਾਣ ਵਾਲੇ ਨੂੰ ਵੀ ਨਾਲ ਬੜਾ ਕੁਝ ਦੇਣਾ ਪੈਂਦਾ ਹੈ ਨਾ। ਹੋ ਸਕਦਾ ਭਲਿਆਂ ਵੇਲਿਆਂ 'ਚ ਇਸ ਰਸਮ ਦੇ ਕੋਈ ਹੋਰ ਮਹਿਨੇ ਹੋਣ, ਪਰ ਅੱਜ ਤਾਂ ਇਉਂ ਹੀ ਲੱਗਦਾ ਕਿ ਹੋਰ ਚੀਜ਼ਾਂ ਦੀ ਖਰੀਦੋ ਫਰੋਖਤ ਵਾਂਗ ਔਰਤਾਂ ਵੀ ਵੇਚੀਆਂ ਵਟਾਈਆਂ ਜਾਂਦੀਆਂ ਨੇ। ਮਾਂ ਨਾਰਾਜ਼ ਤਾਂ ਨਹੀਂ ਹੋ ਗਈ, ਇਸ ਰਸਮ ਦੀ ਤੌਹੀਨ ਕਰਨ ਦੀ ਮੇਰੀ ਕੋਈ ਮਨਸ਼ਾ ਨਹੀਂ, ਮੈਂ ਤਾਂ ਇਹਦੇ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀ ਹਾਂ। ਮੈਂ ਜਾਣਦੀ ਹਾਂ ਤੂੰ ਆਖੇਂਗੀ ਨਹੀਂ ਕਮਲੀਏ ਧੀਏ, ਇਹੀ ਰਸਮ ਇੱਕ ਬੇਗਾਨੀ ਕੁੜੀ ਨੂੰ ਕਿਸੇ ਘਰ ਦੀ ਮਾਲਕਣ ਬਣਾਉਂਦੀ ਹੈ, ਇਹੀ ਰਸਮ ਉਹਨੂੰ ਪੁੱਤਰ ਜਾਣ ਕੇ ਪਿੱਤਰਾਂ ਦਾ ਰਿਣ ਲਾਉਣ ਦਾ ਅਧਿਕਾਰ ਦਿੰਦੀ ਹੈ। ਮਨੂੰ ਆਖਦਾ ਜਿੱਥੇ ਔਰਤ ਖੁਸ਼ ਨਹੀਂ ਉੱਥੇ ਦੇਵਤੇ ਵੀ ਨਾਰਾਜ਼ ਹੋ ਜਾਂਦੇ ਨੇ, ਔਰਤ ਦੇ ਸਾਥ ਬਿਨਾਂ ਕੋਈ ਯੱਗ ਸੰਪੂਰਨ ਨਹੀਂ ਹੁੰਦਾ। ਅਤੇ ਪਰ ਮਾਂ ਆਖਦੀ ਹੈ ਕਮਲੀਏ ਮਾਏ ਅੱਜ ਕਿੱਥੇ ਨੇ ਉਹ ਦੇਵਤੇ ਜਿਨ੍ਹਾਂ ਦੀ ਨਾਰਾਜ਼ਗੀ ਦੀ ਕਿਸੇ ਨੂੰ ਪਰਵਾਹ ਹੋਵੇ, ਕੌਣ ਕਰਦਾ ਅੱਜ ਕੱਲ੍ਹ ਯੱਗ ਜਿਹਨੇ ਔਰਤ ਦੇ ਸਾਥ ਬਿਨਾਂ ਸੰਪੂਰਨ ਨਹੀਂ ਹੋਣਾ, ਅੱਜ ਕਿਹਨੂੰ ਫਿਕਰ ਹੈ ਪਿੱਤਰਾਂ ਦਾ ਰਿਣ ਲਾਉਣ ਦਾ। ਮੈਂ ਜਾਣਨਾ ਚਾਹੁੰਦੀ ਹਾਂ ਮਾਂ ਕਿ ਕੀ ਕਿਧਰੇ ਕੋਈ ਦੇਸ਼ ਹੈ ਜਿੱਥੇ ਔਰਤ ਨੂੰ ਔਰਤ ਤੋਂ ਪਹਿਲਾਂ ਇੱਕ ਇਨਸਾਨ ਸਮਝਿਆ ਜਾਂਦਾ ਹੈ। ਪੱਛਮ ਵਿੱਚ ਜੇ ਔਰਤਾਂ ਵਿਆਹ ਦੇ ਇਸ ਬੰਧਨ ਨੂੰ ਤੋੜ ਰਹੀਆਂ ਨੇ ਤਾਂ ਉਹਨਾਂ ਨੂੰ ਗਲਤ ਨਾ ਸਮਝ, ਅਸਲ ਵਿੱਚ ਉਹ ਚੰਗੇ ਬੰਦੇ ਅਤੇ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ ਹੀ ਇੱਕ ਘਰ ਨੂੰ ਤਿਆਗ ਕੇ ਦੂਜੇ ਘਰ ਦੀ ਤਲਾਸ਼ 'ਚ ਭਟਕਦੀਆਂ ਰਹਿੰਦੀਆਂ ਨੇ। ਤੂੰ ਪੁੱਛੇਂਗੀ ਮਾਂ ਉੱਥੇ ਆਦਮੀ ਵੀ ਤਾਂ ਘਰ ਤੋੜਦੇ ਨੇ, ਫਿਰ ਉਹ ਕਿਉਂ ਤੋੜਦੇ ਨੇ? ਇਸ ਲਈ ਕਿ ਜਦੋਂ ਵੀ ਉਹਨਾਂ ਦੀ ਕਿਸੇ ਦੂਜੀ ਔਰਤ ਤੱਕ ਪਹੁੰਚ ਹੁੰਦੀ ਹੈ ਤਾਂ ਇਹ ਗੱਲ ਉਹਨਾਂ ਨੂੰ ਜਵਾਨ ਹੋਣ ਦਾ, ਚਾਹੇ ਜਾਣ ਦਾ ਅਤੇ ਇੱਕ ਜਿੱਤ ਦਾ ਅਹਿਸਾਸ ਕਰਵਾਉਂਦੀ ਹੈ। ਮਾਂ ਮੈਂ ਜਾਣਦੀ ਹਾਂ ਤੂੰ ਆਖੇਂਗੀ ਕਮਲੀਏ ਧੀਏ ਇੰਨਾ ਨਹੀਂ ਸੋਚੀਦਾ, ਕੁਝ ਗੱਲਾਂ ਰੱਬ ਉੱਪਰ ਛੱਡ ਦੇਈਦੀਆਂ ਨੇ, ਉਹ ਤੇਰੇ ਨਾਲੋਂ ਕਿਤੇ ਵੱਧ ਸੋਚ ਸਕਦਾ ਹੈ। ਮਾਂ ਮੈਂ ਬਥੇਰਾ ਕੋਸ਼ਿਸ਼ ਕਰਦੀ ਹਾਂ ਕਿ ਕੁਝ ਵੀ ਨਾ ਸੋਚਾਂ, ਪਰ ਕੀ ਕਰਾਂ, ਮੇਰਾ ਮਨ ਮੇਰੀ ਮਰਜ਼ੀ ਤੋਂ ਬਿਨਾਂ ਹੀ ਪਤਾ ਨਹੀਂ ਕੀ ਕੀ ਕੁਝ ਸੋਚਦਾ ਰਹਿੰਦਾ ਹੈ। ਇਹ ਗੱਲ ਮੈਂ ਇੱਕ ਵਾਰੀ ਡਾਕਟਰ ਨੂੰ ਵੀ ਦੱਸੀ ਸੀ, ਕਈ ਵਾਰੀ ਤਾਂ ਸਾਰੀ ਸਾਰੀ ਰਾਤ ਦੀ ਨੀਂਦ ਨਹੀਂ ਆਉਂਦੀ, ਬਿਸਤਰੇ 'ਚ ਪਈ ਪਤਾ ਨਹੀਂ ਕਿੱਥੇ ਕਿੱਥੇ ਤੁਰੀ ਫਿਰਦੀ ਰਹਿੰਦੀ ਹਾਂ। ਡਾਕਟਰ ਆਖਦਾ ਸੀ ਅਜਿਹੇ ਵੇਲੇ ਨੀਂਦ ਵਾਲੀ ਗੋਲੀ ਖਾ ਲਿਆ ਕਰ। ਇਹੀ ਸਭ ਗੱਲਾਂ ਮੇਰੇ ਨਾਵਲਾਂ ਦੀਆਂ ਨਾਇਕਾਵਾਂ ਸੋਚਦੀਆਂ ਰਹਿੰਦੀਆਂ ਨੇ, ਕਦੇ ਜਰਨ ਦੀ ਪੱਧਰ ਉੱਪਰ, ਕਦੇ ਵਿਸ਼ਲੇਸ਼ਣ ਦੀ ਪੱਧਰ ਉੱਪਰ, ਕਦੇ ਵਿਦਰੋਹ ਦੀ ਪੱਧਰ ਉੱਪਰ, ਜਿਵੇਂ ਹਸਤਾਖਰ ਪੈੜ ਚਾਲ ਅਤੇ ਐਰ ਵੈਰ ਮਿਲਦਿਆਂ ਨਾਵਲਾਂ 'ਚ ਵੇਖਿਆ ਜਾ ਸਕਦਾ ਹੈ। ਕੁਮਰ ਸਵਾਮੀ ਆਖਦਾ ਭਾਰਤ ਕਈ ਸਦੀਆਂ ਵਿੱਚ ਜਿਉਂਦਾ ਹੈ, ਅਤੇ ਮੇਰੇ ਨਾਵਲਾਂ ਕਹਾਣੀਆਂ ਦੀਆਂ ਔਰਤਾਂ ਪਤਾ ਨਹੀਂ ਕਿਸ ਕਿਸ ਸਦੀ ਤੋਂ ਤੁਰ ਕੇ ਆ ਗਈਆਂ ਹਨ। ਵਕਤ ਸਿਰਫ ਬਾਹਰੀ ਨਹੀਂ ਹੁੰਦਾ, ਵਕਤ ਤੁਹਾਡੇ ਅੰਦਰਲਾ ਵੀ ਹੁੰਦਾ। ਕਦੇ ਕਦੇ ਤੁਸੀਂ ਇੱਕ ਪੈਰ ਵੀ ਨਹੀਂ ਪੁੱਟਿਆ ਹੁੰਦਾ ਕਿ ਵਰ੍ਹਿਆਂ ਦੇ ਵਰ੍ਹੇ ਲੰਘ ਜਾਂਦੇ ਨੇ, ਅਤੇ ਕਦੇ ਕਦੇ ਉਸੇ ਇੱਕ ਘੜੀ ਪਲ ਵਿੱਚ ਸਮੁੱਚਾ ਕਾਲ ਸਮਾਇਆ ਹੋਇਆ ਹੁੰਦਾ। ਇਸੇ ਲਈ ਇਹ ਸਾਹਿਤਕ ਯਾਤਰਾ ਕਿਸੇ ਇਤਿਹਾਸਿਕ ਬਿਆਨ ਦੀ ਮੁਤਾਜ ਨਹੀਂ, ਬਸ ਨੀਂਦ ਦੀਆਂ ਗੋਲੀਆਂ ਖਾ ਕੇ ਹੀ ਆਰਾਮ ਕੀਤਾ ਜਾ ਸਕਦਾ ਹੈ।
नींद दी गोली जे खा लवां तां अगले दिन मैं बहुत थकी टुटी जागदी हां, जिवें रात भर मैं तुरदी रही होवां। बहुत वारी मैनूं सुपने भी सफर दे ही आउंदे ने, पर समझ नहीं आउंदी मैं कित्थे जाणा है, जिवें किधरे कोई मैनूं उड़ीक रिहा है, पर कौण? हिंदी दे लेखक अज्ञेय दी इक पुस्तक दा नाम है लौटती हुई पगडंडियां। लगदा जिवें अज्ञेय ने मेरी गल कीती है, हर वेले तुरदी जिवें मैं वापस परत रही होवां अपने आप वल। दूर मन दियां गहराइयां विच धुर थले, जिवें इक कोई गुफा है, संसार तों ही नहीं अपने आप तों वी बच के जिवें मैं उत्थे चली जांदी हां। मेरा ये आपा समुंदर दी सतह ते ही रह जांदा है। उस गुफा अंदर आपे इक कल्प वृक्ष सिरज लैंदी हां, जिस कल्प वृक्ष दे हेठां खलोतियां तुहाडी हर इच्छा पूरी हो जांदी है। उत्थे टाइम ते स्पेस दा बंधन मुक जांदा है। कई 100 साल पहलां सारा कुछ कुर्बान करके बहुत 100 मील दूर नदेड़ विच रात वेले घोड़े ते उदास ते इकल्ले जा रहे गुरु गोबिंद सिंह नूं देखदी दे अखां दे कोयां च पाणी सिम आया है। अपने पिंड कोल बाबा माड़ू दास दी गुफा च जाके बहुत साल पहलां हो गुजरे करामाती साधु नूं पुछदी हां, महात्मा लागले पिंड दी औरत अपना अग्गा पिछा घर बार त्याग के तुहाडे कोल गुफा विच रहण लई आ गई है, इहनूं गालां दे के मार मार के वी तुसीं गुफा तों बाहर कढ के आए, पर उह फिर मुड़ आउंदी रही, इस विच की राज है? औरत नूं नागण बागण आखण वाले साधुआं दी जद विच्चों हो के वी तुसीं इहदा इत्थे रहिणा किवें परवान कर लिया? आले दुआले दे पिंडां वाले तुहाडे बारे की सोचदे होणगे, इस औरत बारे की सोचदे होणगे? मेरी सोच विच महात्मा हस पैंदे ने, तुसीं लोक साधुआं दीआं गल्लां दे वी अपने ही जिड्डे अर्थ कढ लैंदे हो। नागण बागण उस औरत नूं आख्या गया जिस नाल तुहाडा कोई रिश्ता नहीं। कदे किसी ने माँ नूं नागण बागण नहीं आख्या, पत्नी नूं बागण नहीं आख्या। इसे लई तां औरत इन्ने सारे रिश्तियां विच जिउंदी है, ते जिहड़ी औरत रिश्तियां विच नहीं जिउंदी मतलब है रिश्तियां तों पार है, मतलब है वैश्या है, उसे तो साधु महात्मा खबरदार करते ने। जिहड़ी औरत अपने आप गुफा विच आ के रहण लग पई है, उस नाल तुहाडा तां कोई रिश्ता नहीं, पुछण नूं मन कीता? मेरी सोच विच महात्मा फिर हस पैंदे ने, रिश्ते 2 तर्हां दे हुंदे ने, एक तन दे ते इक मन दे। तन नूं इह औरत बहुत पिछां छड आई है, इसे लई इहनूं किसे किस्म दा डर नहीं, संकोच नहीं। इहदे मन दी शक्ति अगे मैं हार गया। इहदे प्यो वी पुत्तर वी प्रभु वी प्रेमी वी सिरज के अपने मन अंदर मैनूं रख लिया। मैं इहदे लई मैं नहीं हाँ, कोई दूर नछत्री वसदा तारा मेरी देह धार के जो आया उसे नाल इहदा कोई पुराना रिश्ता है। फिर तुसीं इहनूं गालां दे के मार के वापस क्यों भेजना चाहुंदे सी? साधुआं दा ते पंछियां दा की भरोसा, कदों उड जाण, कित्थे रात पई टिक जाण, किहड़े देसां नूं लंघ जाण? इहदी सूरत ने मेरा पिछा करदी रहना सी, ते हुण मैं वेखदा हूँ मेरे नालों अगां लंघ गई है। उस विच मेरी वह माँ विराजमान है जिहनूं पता नहीं किन्ने वरे होए मैं किहड़े पिंड छड के साधुआं नाल तुर आया सी। मेरी इस माँ ने एक ना एक दिन किसी ना किसी जन्म तो मैनूं लभ ही लैणा सी। होर किसी नूं बाबा माड़ू दास दी इह गल शायद समझ ना लगे, पर मैनूं लग रही सी गल टाइम ते स्पेस तो पार जा सकण दी सी। हाँ, गल तां मैं समुंदर दी तह थले उस गुफा दी कर रही सी। जे मैनूं इस गुफा तक पहुँचण दे राह दा पता ना हुंदा मैं तां पागल हो जाणा सी। उस गुफा च बैठ के जदों तुसीं समुंदर दी सतह उपर भज्जे फिरदे लोकां नूं देखदे हो तां बड़ा अजीब अजीब लगदा है। माँ आखदी सी बंदे नूं 2 गल्लां हमेशा याद रखनियां चाहीदियां ने, एक मौत ते एक रब। सतह उपर तुरे फिरदे लोकां नूं लगदा है ना रब याद है ना ही मौत। कोई पैसे कमाउण च लग्या है, कोई घर बनाउण च लग्या है, कोई अपने बच्चों नूं पढ़ा रहा है, कोई विआह करा रहा है, ते जे विच्चों कोई मर जांदा ते भोग पैण तक मरन वाले दीआं माड़ियां मोटियां गल्लां बातां करके गल मुका दित्ती जांदी है। गल्लां वी कादियां, इही कि अजे तां बच्चे न्याणे सी, धी विआह जांदा जां भैणां भाईआं नूं सहारा सी, मतलब है उहने जिउंदिआं रहि के जिहड़े कम्म करने सन ਉਹਨਾਂ ਕੰਮਾਂ ਦੇ ਵੀ ਗੋਚੇ ਦੀਆਂ ਗੱਲਾਂ। ਜਰਮਨ ਲੇਖਕ ਕਾਫਕਾ ਨੇ ਇਹ ਗੱਲ ਸ਼ਾਇਦ
ਬਹੁਤ ਸ਼ਿੱਦਤ ਨਾਲ ਮਹਿਸੂਸ ਕੀਤੀ ਸੀ ਤਦ ਹੀ ਤਾਂ ਉਹ ਮੈਟਾਮੋਰਫੋਸਿਸ ਵਰਗੀ ਕਹਾਣੀ ਲਈ ਗਿਆ ਸੀ ਕਿ ਹਰ ਰਿਸ਼ਤੇ ਦਾ ਆਧਾਰ ਤੁਹਾਡੀ ਵਰਤੋਂ ਯੂਟਿਲਿਟੀ ਹੈ। ਮਾਂ ਨੇ ਕਿਉਂ ਆਖਿਆ ਸੀ ਕਿ ਬੰਦੇ ਨੂੰ ਦੋ ਗੱਲਾਂ ਹਮੇਸ਼ਾ ਯਾਦ ਰੱਖਣੀਆਂ ਚਾਹੀਦੀਆਂ ਹਨ, ਇੱਕ ਮੌਤ ਤੇ ਇੱਕ ਰੱਬ। ਮੌਤ ਇਸ ਲਈ ਕਿ ਜ਼ਿੰਦਗੀ ਦਾ ਅੰਤਿਮ ਮੁਕਾਮ ਮੌਤ ਹੈ। ਮੌਤ ਅਸਲ ਵਿੱਚ ਹੈ ਕੀ? ਸਾਡੇ ਸ਼ਾਸਤਰ ਆਖਦੇ ਨੇ ਕਿ ਰੂਹ ਜਦੋਂ ਇੱਕ ਜਿਸਮ ਛੱਡ ਕੇ ਦੂਜੇ ਵਿੱਚ ਜਾਂਦੀ ਹੈ ਤਾਂ ਨਾਲ ਲੈ ਕੇ ਜਾਂਦੀ ਹੈ ਕਰਮਾਂ ਦਾ ਫਲ, ਜਿਨ੍ਹਾਂ ਅਨੁਸਾਰ ਬੰਦੇ ਨੂੰ ਅਗਲਾ ਜਨਮ ਦੇ ਉਮਰ ਦੇ ਦੁੱਖ ਸੁੱਖ ਪ੍ਰਾਪਤ ਹੁੰਦੇ ਹਨ। ਸ਼ਾਇਦ ਇਸੇ ਲਈ ਪ੍ਰਾਰਥਨਾ ਕਰਦਾ ਰਿਸ਼ੀ ਆਖਦਾ ਹੈ, ਮੈਨੂੰ ਅਸਤ ਤੋਂ ਸਤ ਵੱਲ, ਹਨੇਰੇ ਤੋਂ ਚਾਨਣ ਵੱਲ, ਕਾਲ ਤੋਂ ਅਕਾਲ ਵੱਲ ਲੈ ਚੱਲ। ਅਸਤ, ਹਨੇਰਾ ਤੇ ਕਾਲ ਉਸ ਲਈ ਇੱਕੋ ਹਨ। ਰਸਲ ਅਨੁਸਾਰ ਮਨੁੱਖ ਮੂਲ ਰੂਪ ਵਿੱਚ ਤਿੰਨ ਲੜਾਈਆਂ ਲੜਦਾ ਹੈ, ਕੁਦਰਤ ਨਾਲ, ਸਮਾਜ ਨਾਲ, ਆਪਣੇ ਆਪ ਨਾਲ। ਇਹਨਾਂ ਨੂੰ ਹੀ ਅਸੀਂ ਮਨੁੱਖ ਦੀਆਂ ਕੁਦਰਤ ਸੰਬੰਧੀ, ਸਮਾਜ ਸੰਬੰਧੀ ਤੇ ਸਵੈ ਸੰਬੰਧੀ ਸਮੱਸਿਆਵਾਂ ਆਖ ਸਕਦੇ ਹਾਂ। ਪੱਛਮ ਨੇ ਮਨੁੱਖ ਤੇ ਕੁਦਰਤ, ਚੀਨ ਨੇ ਮਨੁੱਖ ਤੇ ਸਮਾਜ, ਭਾਰਤ ਨੇ ਮਨੁੱਖ ਤੇ ਉਸਦੇ ਸਵੈ ਜਾਂ ਮਨ ਦੀਆਂ ਸਮੱਸਿਆਵਾਂ ਨੂੰ ਪਹਿਲ ਦਿੱਤੀ। ਮੈਂ ਕੌਣ ਹਾਂ? ਇਹ ਸੰਸਾਰ ਕੀ ਹੈ? ਮੇਰਾ ਇਸ ਨਾਲ ਕੀ ਰਿਸ਼ਤਾ ਹੈ? ਇਹ ਭਾਰਤੀ ਮਨ ਦੇ ਬਹੁਤ ਪਹਿਲਾਂ ਤੋਂ ਤੁਰੇ ਆ ਰਹੇ ਸਵਾਲ ਹਨ। ਉਪਨਿਸ਼ਦ ਬ੍ਰਹਮ ਨੂੰ ਬ੍ਰਹਿਮੰਡ ਦਾ ਮੌਲਿਕ ਕਾਰਨ ਮੰਨਦੇ ਹਨ। ਬ੍ਰਹਮ ਤੋਂ ਜਗਤ ਉਪਜਦਾ ਹੈ, ਉਹਦੇ ਸਹਾਰੇ ਰਹਿੰਦਾ ਹੈ, ਫਿਰ ਉਸੇ 'ਚ ਸਮਾ ਜਾਂਦਾ ਹੈ। ਪਰ ਗੱਲ ਇੰਨੀ ਸਰਲ ਨਹੀਂ। ਇਸੇ ਕਾਰਨ ਕੱਠ ਉਪਨਿਸ਼ਦ ਵਿੱਚ ਜਦੋਂ ਨਚਕੇਤਾ ਯਮਰਾਜ ਤੋਂ ਲੰਮੀ ਉਮਰ, ਪੁੱਤ ਪੋਤੇ, ਸੋਨਾ ਚਾਂਦੀ, ਹਾਥੀ ਘੋੜੇ ਤੇ ਸਾਰੇ ਸੰਸਾਰ ਦਾ ਰਾਜ ਲੈਣ ਦੀ ਥਾਂ ਮੌਤ ਦਾ ਭੇਦ ਪੁੱਛਦਾ ਹੈ, ਤਦ ਯਮਰਾਜ ਆਖਦਾ ਹੈ, ਠੀਕ ਹੈ, ਮੈਂ ਤੈਨੂੰ ਜ਼ਿੰਦਗੀ ਤੇ ਮੌਤ ਬਾਰੇ ਦੱਸਦਾ। ਗੱਲ ਇਹ ਹੈ ਕਿ ਸ਼ੁਭ ਕਰਮ ਤੇ ਸੁਖਦਾਇਕ ਕਰਮ ਦਾ ਭੇਦ ਜਾਣ ਲੈਣਾ ਚਾਹੀਦਾ ਹੈ। ਜੋ ਪ੍ਰਾਣੀ ਸ਼ੁਭ ਕਰਮ ਚੁਣਦਾ ਹੈ ਉਹ ਖੀਰ ਸੁੱਖ ਨੂੰ ਪ੍ਰਾਪਤ ਹੁੰਦਾ ਹੈ, ਤੇ ਜੋ ਪ੍ਰਾਣੀ ਸੁਖਦਾਇਕ ਕਰਮ ਚੁਣਦਾ ਉਹ ਘਾਟੇ 'ਚ ਰਹਿੰਦਾ ਹੈ। ਜ਼ਿੰਦਗੀ ਤੇ ਮੌਤ ਦਾ ਭੇਦ ਉਹ ਨਹੀਂ ਜਾਣ ਸਕਦੇ ਜਿਹੜੇ ਸੁੱਖਾਂ ਦਾ ਰਾਹ ਚੁਣਦੇ ਹਨ, ਇਸ ਲਈ ਮੁੜ ਮੁੜ ਜੰਮਦੇ, ਮਰਦੇ ਤੇ ਦੁੱਖ ਭੋਗਦੇ ਹਨ। ਇੰਦਰੀਆਂ ਤੋਂ ਮਨ ਉੱਚਾ ਹੈ, ਮਨ ਤੋਂ ਉੱਤੇ ਬੁੱਧੀ ਹੈ, ਬੁੱਧੀ ਤੋਂ ਵੀ ਮਹੱਤ ਉੱਚਾ ਹੈ, ਮਹੱਤ ਤੋਂ ਅਗਾਂਹ ਅਵਿਅਕਤ ਹੈ, ਅਵਿਅਕਤ ਤੋਂ ਪੁਰਸ਼ੋਤਾ ਹੈ, ਪੁਰਸ਼ ਤੋਂ ਅਗਾਂਹ ਪੁਰਸ਼ ਤੱਤ ਹੈ, ਭਾਵ ਆਤਮਾ ਹੈ, ਜੋ ਪਰਮਾਤਮਾ ਦਾ ਹੀ ਸੀਮਤ ਪ੍ਰਗਟਾ ਹੈ। ਜਿਹੜਾ ਇਹ ਜਾਣ ਜਾਂਦਾ ਹੈ ਉਹ ਮੌਤ ਤੋਂ ਹਮੇਸ਼ਾ ਲਈ ਮੁਕਤ ਹੋ ਜਾਂਦਾ ਹੈ। ਉਸ ਪਰਮ ਤੱਤ ਨੂੰ ਜਾਣ ਲਈ ਜਾਣ ਲੈਣ ਮਗਰੋਂ ਮੌਤ ਦਾ ਭੈ ਨਹੀਂ ਰਹਿੰਦਾ, ਪਰ ਇਹ ਮਾਰਗ ਕਠਿਨ ਹੈ ਤੇ ਉਸ ਪਰਮਾਤਮਾ ਦੀ ਮਿਹਰ ਬਿਨਾਂ ਜਾਣਿਆ ਨਹੀਂ ਜਾ ਸਕਦਾ। ਸਾਰੀਆਂ ਕਾਮਨਾਵਾਂ ਜੇ ਮੁੱਕ ਜਾਣ ਤਾਂ ਹਿਰਦੇ ਵਿੱਚ ਜੋ ਵੀ ਮਰਨਸ਼ੀਲ ਹੁੰਦਾ ਉਹ ਅੰਮ੍ਰਿਤ ਹੋ ਜਾਂਦਾ ਹੈ ਤੇ ਉਹ ਆਪਣੀ ਦੇਹ ਵਿੱਚ ਬ੍ਰਹਮ ਨੂੰ ਪਾ ਲਿਆ ਜਾਂਦਾ ਹੈ। ਇਸ ਤਰ੍ਹਾਂ ਆਤਮ ਪਹਿਚਾਣ ਨਾਲ ਬ੍ਰਹਮ ਰੂਪ ਹੋ ਬੰਦਾ ਮੌਤ ਤੋਂ ਪਾਰ ਜਾ ਕੇ ਮੁਕਤੀ ਨੂੰ ਪ੍ਰਾਪਤ ਹੋ ਜਾਂਦਾ ਹੈ। ਜ਼ਿੰਦਗੀ ਤੇ ਮੌਤ ਦਾ ਇਹੀ ਰਹੱਸ ਹੈ ਤੇ ਰੱਬ ਨੂੰ ਕਿਉਂ ਯਾਦ ਰੱਖਿਆ ਜਾਵੇ? ਇਸ ਲਈ ਕਿ ਉਹ ਆਦਿ ਵੀ ਹੈ ਤੇ ਅੰਤ ਵੀ। ਉਹਨੂੰ ਯਾਦ ਰੱਖ ਕੇ ਅਸਲ ਵਿੱਚ ਤੁਸੀਂ ਆਪਣੇ ਆਪ ਨੂੰ ਯਾਦ ਰੱਖ ਰਹੇ ਹੁੰਦੇ ਹੋ। ਜੋ ਆਪਣੇ ਆਪ ਨੂੰ ਯਾਦ ਨਹੀਂ ਰੱਖਦਾ ਉਹ ਸਿਰਫ ਵਸਤ ਬਣ ਕੇ ਜਿਉਂਦਾ ਹੈ। ਅਸੀਂ ਜੋ ਹਮੇਸ਼ਾ ਆਪਣੇ ਆਪ ਤੋਂ ਦੂਰ ਭੱਜਦੇ ਰਹਿੰਦੇ ਹਾਂ, ਆਪਣੇ ਆਪ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਇਸੇ ਕਾਰਨ ਆਪਣੇ ਆਪ ਤੋਂ ਖੁੰਝ ਜਾਂਦੇ ਹਾਂ। ਰਿਸ਼ੀ ਜਦੋਂ ਆਖਦਾ ਹੈ ਅਹੰ ਬ੍ਰਹਮ ਅਸਮੀ ਤਤਵਾਮ ਅਸੀ, ਮੈਂ ਬ੍ਰਹਮ ਹਾਂ ਤੇ ਤੂੰ ਵੀ ਉਹੀ ਹੈ, ਤਾਂ ਉਹ ਗਲਤ ਨਹੀਂ ਸੀ ਆਖ ਰਿਹਾ। ਹਰ ਬੰਦਾ ਆਪਣੇ ਆਪ ਵਿੱਚ ਇੱਕ ਸ੍ਰਿਸ਼ਟੀ ਹੈ, ਉਸ ਸ੍ਰਿਸ਼ਟੀ ਦਾ ਉਹ ਆਪ ਹੀ ਰੱਬ ਹੈ। ਮਾਂ ਨੂੰ ਇਹ ਸਭ ਗੱਲਾਂ ਦਾ ਕਿਵੇਂ ਪਤਾ ਸੀ? ਉਹਦੇ ਅੰਤਾਕਰਨ ਕਾਰਨ। ਹਾਂ, ਮੈਂ ਤਾਂ ਗੱਲ ਉਸ ਗੁਫਾ ਦੀ ਕਰ ਰਹੀ ਸੀ ਜਿੱਥੇ ਵੇਲੇ ਕੁ ਵੇਲੇ ਮੈਂ ਜਾਪ ਬਣਾ ਲੈਂਦੀ ਹਾਂ। ਉੱਥੋਂ ਜਦੋਂ ਬਾਹਰ ਆਉਂਦੀ ਹਾਂ ਤਾਂ ਨਾਵਾਂ ਥਾਵਾਂ ਦੀ ਜਿਵੇਂ ਪਹਿਚਾਣ ਭੁੱਲ ਜਾਂਦੀ ਹੈ। ਕਈ ਵਾਰ ਤਾਂ ਅਜੀਬ ਸਥਿਤੀ ਹੋ ਜਾਂਦੀ ਹੈ ਜਦੋਂ ਕਿਸੇ ਬਹੁਤ ਨੇੜੇ ਦੇ ਬੰਦੇ ਬਾਰੇ ਵੀ ਸੋਚਦੀ ਹਾਂ ਇਹ ਕੌਣ ਹੈ, ਤੇ ਕਦੇ ਕਦੇ ਤਾਂ ਆਪਣੇ ਬਾਰੇ ਵੀ ਸੋਚਦੀ ਹਾਂ ਮੈਂ ਕੌਣ ਹਾਂ। ਇੱਕ ਵਾਰੀ ਭਾਸ਼ਾ ਵਿਭਾਗ ਵਾਲਿਆਂ ਨੇ ਆਖਿਆ ਆਪਣਾ ਚਿਹਰਾ, ਆਪਣੀ ਐਨਕ ਲਿਖ ਕੇ ਦਿਓ, ਲੋਕ ਜਾਣਨ ਤਾਂ ਸਹੀ ਤੁਸੀਂ ਆਪਣੇ ਆਪ ਨੂੰ ਕਿਵੇਂ ਦੇਖਦੇ ਹੋ। ਉਦੋਂ ਮੈਂ ਲਿਖਿਆ ਸੀ ਆਪਣੇ ਬਾਰੇ ਬਸ ਇੰਨਾ ਹੀ ਆਖ ਸਕਦੀ ਹਾਂ ਕਿ ਮੈਂ ਜਿਵੇਂ ਇੱਕ ਔਰਤ ਨਹੀਂ ਸਗੋਂ ਬਹੁਤ ਸਾਰੀਆਂ ਔਰਤਾਂ ਦਾ ਸੰਗ੍ਰਹਿ ਹਾਂ। ਇੱਕ ਉਹਨਾਂ ਵਿੱਚੋਂ ਸਰਦਾਰਾਂ ਦੀ ਧੀ ਹੈ ਜਿਹੜੀ ਹਰ ਚੀਜ਼ ਦਰਜਨਾਂ 'ਚ ਖਰੀਦਣਾ ਪਸੰਦ ਕਰਦੀ ਹੈ, ਭਾਵੇਂ ਉਹ ਸੂਟ ਹੋਣ ਜਾਂ ਸੈਂਡਲ, ਪੈੱਨ ਹੋਣ ਜਾਂ ਪੈਨਸਲਾਂ।
ਦੂਜੀ ਯੂਨੀਵਰਸਿਟੀ 'ਚ ਪੜ੍ਹਾਉਣ ਵਾਲੀ ਦਿਹਾੜੀਦਾਰ ਹੈ ਜਿਹੜੀ ਰਿਕਸ਼ੇ ਦੇ ਰੁਪਏ ਬਚਾਉਣ ਖਾਤਰ ਲੌਂਗ ਰੂਟ ਬੱਸ ਦਾ ਇੰਤਜ਼ਾਰ ਕਰਦੀ ਹੈ। ਤੀਜੀ ਲੇਖਿਕਾ ਹੈ ਜਿਹੜੀ ਕਹਿੰਦੀ ਹੈ ਕਾਹਦੇ ਲਈ ਯੂਨੀਵਰਸਿਟੀ ਵਿੱਚ ਆਪਣੇ ਵਰ੍ਹੇ ਗਾਲ ਰਹੀ ਹੈ, ਛੱਡ ਪਰੇ ਨੌਕਰੀ। ਚੌਥੀ ਘਰ ਗ੍ਰਸਤੀ ਵਾਲੀ ਸਧਾਰਨ ਔਰਤ ਹੈ ਜਿਹੜੀ ਥੀਸਿਸ ਦੇਖਣੋਂ ਨਾ ਕਰਨ ਵੇਲੇ 300 ਰੁਪਏ ਦੇ ਰੋਜ਼ਾਨੇ ਬਾਰੇ ਸੋਚ ਕੇ ਹਾਂ ਕਰ ਦਿੰਦੀ ਹੈ। ਪੰਜਵੀਂ ਵੇਦ ਮੰਤਰਾਂ ਦੇ ਪਾਠ ਪੜ੍ਹਨ ਸੁਣਨ ਵਾਲੀ ਅਤੇ ਛੇਵੀਂ ਜਿਸ ਬਾਰੇ ਬੇਜੀ ਨੇ ਬਾਪੂ ਜੀ ਨੂੰ ਆਖਿਆ ਸੀ ਇਹਦਾ ਕਮਲੀ ਹੈ, ਇਹਦਾ ਨੌ ਨਾ ਇੰਨੇ ਪੈਸੇ ਕਰਾਇਓ। ਕਿਸੇ ਨੇ ਜ਼ਰਾ ਰੋ ਕੇ ਆਖਿਆ ਮੈਨੂੰ ਲੋੜ ਹੈ, ਇਹਨੇ ਸਾਰੇ ਫੜਾ ਦੇਣੇ ਨੇ। ਸੱਤਵੀਂ ਜਿਹੜੀ ਕਾਨਫਰੰਸ ਦੀ ਪ੍ਰਧਾਨਗੀ ਕਰਨ ਵਲੈਤ ਇਕੱਲੀ ਚਲੀ ਗਈ ਸੀ ਅਤੇ ਅੱਠਵੀਂ ਜਿਹੜੀ ਯੂਨੀਵਰਸਿਟੀ ਦੇ ਕਦੇ ਕਿਸੇ ਫੰਕਸ਼ਨ ਉੱਪਰ ਆਥਣੇ ਹਨੇਰੇ ਹੋਏ ਨਹੀਂ ਜਾਂਦੀ। ਨੌਵੀਂ ਜਿਹੜੀ ਲੋੜ ਪੈਣ ਉੱਪਰ ਹਰ ਵਾਰ ਕਲਰਕ ਨੂੰ ਪੁੱਛਦੀ ਹੈ ਕਿ ਮੈਨੂੰ ਤਨਖਾਹ ਕਿੰਨੀ ਮਿਲਦੀ ਹੈ, ਅਤੇ ਦਸਵੀਂ ਜਿਹੜੀ ਬਿਨਾਂ ਕਾਪੀ ਉੱਪਰ ਲਿਖਣ ਦੀ ਯਾਦ ਰੱਖਦੀ ਹੈ ਕਿ ਇਸ ਮਹੀਨੇ ਕਿਹੜੀਆਂ ਕਿਹੜੀਆਂ ਚੀਜ਼ਾਂ ਉੱਪਰ ਕਿੰਨੇ ਕਿੰਨੇ ਪੈਸੇ ਖਰਚ ਹੋਏ। ਗਿਆਰਵੀਂ ਜਿਹੜੀ ਆਖਦੀ ਹੈ ਕਿ ਇਸ ਘਰ 'ਚ ਕੋਈ ਦੂਸਰੀ ਔਰਤ ਪੈਰ ਪਾਵੇ ਤਾਂ ਸਹੀ, ਜੇ ਲੱਤਾਂ ਨਾ ਵੱਢਦੇ ਹਾਂ, ਅਤੇ ਜੇ ਲੱਤਾਂ ਵੱਢ ਦਿਓਗੇ ਤਾਂ ਅਗਲੀ ਨੇ ਤਾਂ ਫਿਰ ਇੱਥੋਂ ਜਾ ਹੀ ਨਹੀਂ ਸਕਣਾ। ਜਵਾਬ ਸੁਣ ਕੇ ਜਿਹੜੀਆਂ ਲੱਤਾਂ ਵੱਢਣ ਦਾ ਇਰਾਦਾ ਛੱਡ ਦਿੰਦੀ ਹੈ। ਇਹੋ ਹੀ ਬਾਰ੍ਹਵੀਂ ਹੈ ਅਤੇ 13ਵੀਂ 14ਵੀਂ 15ਵੀਂ ਅਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਇਹ ਔਰਤਾਂ ਮੇਰੇ ਰਾਹੀਂ ਜਿਉਣ ਦੀ ਕੋਸ਼ਿਸ਼ ਕਰਦੀਆਂ ਰਹਿੰਦੀਆਂ ਹਨ। ਕਈ ਵਾਰੀ ਤਾਂ ਮੈਂ ਹੈਰਾਨ ਹੋਈ ਬਿਟ ਬਿਟ ਇਹਨਾਂ ਦੇ ਮੂੰਹ ਵੱਲ ਤੱਕਦੀ ਰਹਿੰਦੀ ਹਾਂ। ਆਪਣੀ ਲਿਖਤ ਬਾਰੇ ਬਸ ਇਉਂ ਹੀ ਲੱਗਦਾ ਹੈ ਕਿ ਮੇਰੇ ਮਨ ਵਿੱਚ ਕਿੱਧਰੋਂ ਇੱਕ ਬਹੁਤ ਬੜਾ ਦਰਿਆ ਵਗ ਰਿਹਾ ਹੈ, ਕਦੇ ਉਛਲਦਾ, ਕੰਢੇ ਖੋਰਦਾ, ਝੱਗ ਵਗਾਉਂਦਾ, ਸਭ ਕੁਝ ਹੜਾਈ ਲਈ ਜਾਂਦਾ ਹੈ, ਅਤੇ ਕਦੇ ਸ਼ਾਂਤ ਅਡੋਲ ਸਹਿਜ ਭਾਅ ਨਾਲ ਬਹਿੰਦਾ ਹੈ। ਲਿਖਤਾਂ ਤੋਂ ਉਹਦੇ ਕੰਢੇ ਵਸੇ ਸ਼ਹਿਰਾਂ ਦੇ ਨਾਮ ਹਨ। ਆਖਦੇ ਨੇ ਸਾਰੀ ਸ੍ਰਿਸ਼ਟੀ ਜੋ ਬਾਹਰ ਦਿਸਦੀ ਹੈ ਬੰਦੇ ਦੇ ਅੰਦਰ ਵੀ ਹੈ। ਕਈ ਪਲ ਅਜਿਹੇ ਹੁੰਦੇ ਹਨ ਜਦੋਂ ਬੰਦਾ ਆਪਣੇ ਰਾਹੀਂ ਸੰਸਾਰ ਅਤੇ ਸੰਸਾਰ ਰਾਹੀਂ ਆਪਣੇ ਆਪ ਨੂੰ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਜਿੱਡਾ ਵੱਡਾ ਜਾਂ ਛੋਟਾ ਕੋਈ ਆਪ ਹੋਏਗਾ, ਓਨੀ ਹੀ ਵੱਡੀ ਜਾਂ ਛੋਟੀ ਉਹਦੀ ਤਲਾਸ਼ ਹੋਏਗੀ। ਜਿੰਨੀ ਵੱਡੀ ਜਾਂ ਛੋਟੀ ਕਿਸੇ ਦੀ ਤਲਾਸ਼ ਹੋਏਗੀ, ਓਨੀ ਵੱਡੀ ਜਾਂ ਛੋਟੀ ਉਹਦੀ ਰਚਨਾ ਦੀ ਉਮਰ ਹੋਏਗੀ। ਇਸੇ ਲਈ ਆਪਣੀਆਂ ਰਚਨਾਵਾਂ ਬਾਰੇ ਆਪ ਕੁਝ ਆਖਣ ਦੀ ਥਾਂ ਇਹ ਗੱਲ ਮੈਂ ਵਕਤ ਉੱਪਰ ਛੱਡ ਦਿੰਦੀ ਹਾਂ।